बाबा जी, जिस वक्त अभी भजन सिमरन ते बैठते हैं, क्या थ्रू आउट थोड़ा स्वरूप का ध्यान करना चाहिए? क्या कुछ लोग कहते हैं कि जो भजन करते हैं उस ਵੇਲੇ स्वरूप का ध्यान नहीं करना चाहिए क्योंकि ਬੇਟਾ ਇਹ ਆਪਣੇ ਵੱਸ ਦੀ ਗੱਲ ਨਹੀਂ ਗੀ। हाँ जी ਅਸੀਂ ਸੋਚਦੇ ਹਾਂ ਕਿ ਜੇ ਅਸੀਂ ਕਰਨਾ ਹੈਗਾ ਆਪਾਂ ਸਿਰਫ ਸਿਮਰਨ ਕਰ ਸਕਦੇ ਹਾਂ। ਬਾਕੀ ਸਿਮਰਨ ਕਰਾਂਗੇ, ਇਕਾਗਰਤਾ ਆਊਗੀ, ਸਰੂਪ ਆਪਣੇ ਆਪ ਆਊਗਾ। ਠੀਕ ਹੈ ਨਾ। ਔਰ ਆਪਣੇ ਜਿੰਨਾ ਚਿਰ ਰਹਿਣਾ ਰਹੂਗਾ। ਜੇ ਆਪਾਂ ਸੋਚੀਏ ਕਿ ਜੀ ਅਸੀਂ ਕਰ ਸਕਦੇ ਹਾਂ ਜਾਂ ਅਸੀਂ ਟਿਕਾ ਸਕਦੇ ਹਾਂ, ਸਾਡੇ ਵੱਸ ਦੀ ਗੱਲ ਨਹੀਂ ਗੀ। ਮਗਰ ਇਹ ਠੀਕ ਹੈ ਕਿ ਜਦੋਂ ਭਜਨ 'ਚ ਬੈਠੇ ਹੁੰਦੇ ਆ ਉਦੋਂ ਨਾ ਧਿਆਨ ਕਰਨਾ ਹੈ ਤਾਂ ਨਾ ਸਿਮਰਨ ਕਰਨਾ। जिस वक्त भजन सिमरन च बैठते हैं ना जी असी तो कई प्रकार के विचार आते हैं मन च उस विचार से असी हट जो करने रोकी दिंदे हैं। ਆਪਾਂ ਨਹੀਂ ਧਿਆਨ ਦੇਣਾ ਬੇਟਾ। ਇਹ ਜੋ ਪੁਰਾਣੀਆਂ ਚੀਜ਼ਾਂ ਮਨ ਦੇ ਉੱਤੇ ਪ੍ਰਭਾਵ ਪਾਏ ਹੋਏ ਆ ਉਹਨਾਂ ਨੇ ਸਾਹਮਣੇ ਆਉਣਾ। ਆਪਾਂ ਤਾਂ ਉਹਨਾਂ ਨੂੰ ਮਿਟਾਉਣਾ। ਤੇ ਜੇ ਆਪਾਂ ਉਹਨਾਂ ਦੀ ਪਰਖ ਕਰਨੀ ਸ਼ੁਰੂ ਕਰ ਦਿਆਂਗੇ ਉਹ ਉਹਨਾਂ ਜ਼ੋਰ ਪਕੜ ਕੇ ਦੁਬਾਰਾ ਸਮਾ ਜਾਣਗੇ। ਆਪਾਂ ਉਸ ਵਕਤ ਸਿਮਰਨ ਕਰਾਂਗੇ ਉਹ ਮਿਟਦੇ ਜਾਣਗੇ। ठीक ਰਾਜ ਸਮਝੀ ਜੀ ਬਾਬੇ ਸੇਵਾ ਦਾ ਕੀ ਮਤਲਬ ਆ ਜੀ? ਸੇਵਾ ਦਾ ਬੇਟਾ ਸੇਵਾ ਮਕਸਦ ਹੈਗਾ ਭਜਨ ਸਿਮਰਨ। ਠੀਕ ਹੈ ਨਾ। ਸੇਵਾ ਦਾ ਮਤਲਬ ਹੈ ਕਿ ਆਪਾਂ ਨਿਸ਼ਕਾਮ ਹੋ ਕੇ ਦੂਜਿਆਂ ਨੂੰ ਦੇਣਾ ਸਿੱਖੀਏ ਬਜਾਏ ਇਹਦੇ ਕਿ ਲੈਣਾ ਸਿੱਖੀਏ। ਨਹੀਂ ਸੇਵਾ ਉਨੀ ਜ਼ਰੂਰੀ ਜਿੰਨਾ ਭਜਨ ਸਿੰਘ ਜ਼ਰੂਰੀ ਹੈ ਜੀ। ਬੇਟਾ ਸਭ ਤੋਂ ਵੱਡੀ ਸੇਵਾ ਹੈ ਹੀ ਭਜਨ ਸਿਮਰਨ। ਇਹ ਸੇਵਾ ਚਾਕਰੀ ਨਾਮ ਵਸੇ ਮਨ ਆਏ। ਹੁਣ ਭਜਨ ਸਿਮਰਨ 'ਚ ਕਿਉਂਕਿ ਮਨ ਬਾਗੀ ਹੋਇਆ ਬੈਠਾ ਹੈ ਤਾਂ ਮਾਹੌਲ ਬਣਾਉਣ ਵਾਸਤੇ ਆਪਾਂ ਬਾਹਰਲੀ ਸੇਵਾ ਕਰਦੇ ਹਾਂ ਕਿ ਮਨ ਵਿੱਚ ਨਿਮਰਤਾ ਆਵੇ, ਮਨ ਝੁਕਣਾ ਸਿੱਖੇ, ਤਾਂ ਹੀ ਤਾਂ ਉਹਨੂੰ ਨਿਭਾ ਪਾਵਾਂਗੇ ਨਾ। ਮਗਰ ਸਭ ਤੋਂ ਪਹਿਲਾਂ ਸੇਵਾ ਭਜਨ ਸਿਮਰਨ ਹੈ, ਬਾਕੀ ਮਾਹੌਲ ਬਣਾਉਣ ਵਾਸਤੇ। ਠੀਕ ਹੈ ਜੀ, ਰਾਜ ਸਮਝੀ ਜੀ। ਦਿਆ ਮੇਰੇ ਨਾਲ ਰੱਖਣਾ। ਬਾਬਾ ਜੀ ਮੇਰਾ ਕੋਈ ਸਵਾਲ ਨਹੀਂ ਹੈਗਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅੱਜ ਤੁਸੀਂ ਦੀਵਾਲੀ ਤੇ ਦਰਸ਼ਨ ਦੇ ਕੇ ਸਾਡੀ ਦੀਵਾਲੀ ਹੈਪੀ ਕਰਤੀ ਹੈ। ਬਹੁਤ ਬਹੁਤ ਸ਼ੁਕਰੀਆ ਬਾਬਾ ਜੀ। ਉਸੇ ਗੱਲ ਤੇ ਆ ਜਾਂਦੇ ਹੋ, ਹੈਪੀ ਦੀਵਾਲੀ। ਬੇਟਾ ਕੱਲ੍ਹ ਦੀ ਹੈਪੀ ਦੀਵਾਲੀ ਹੈ ਆਪਣੀ। ਸਵਾਮੀ ਜੀ ਦੀ ਬਾਣੀ ਹੈ, ਸੰਤ ਦੀਵਾਲੀ ਨਿਤ ਕਰੇ। ਦੀਵਾਲੀ ਦਾ ਮਤਲਬ ਹੈਗਾ ਕਿ ਸੱਚ ਦੀ ਜਿੱਤ ਹੋਈ। ਠੀਕ ਹੈ। ਝੂਠ ਦੀ ਹਾਰ ਹੋਈ। ਇਸ ਕਰਕੇ ਦੀਏ ਜਲਾਉਂਦੇ ਹੈ। ਹੁਣ ਆਪਾਂ ਤਾਂ ਪ੍ਰਕਾਸ਼ ਅੰਦਰੋਂ ਜਾਗਰਤ ਕਰਨਾ ਬੇਟਾ। ਹੁਣ ਬਾਹਰ ਦੀਏ ਜਲਾਉਣ ਦੇ ਨਾਲ ਤਾਂ ਕੋਈ ਸਾਡੇ ਜੀਵਨ ਵਿੱਚ ਰੋਸ਼ਨੀ ਤਾਂ ਨਹੀਂ ਨਾ ਆਉਣ ਲੱਗੀ। ਹਾਂਜੀ ਸੋ ਭਜਨ ਸਿਮਰਨ ਕਰਾਂਗੇ, ਅੰਦਰੋਂ ਪ੍ਰਕਾਸ਼ ਹੋਊਗਾ ਤਾਂ ਸੱਚੀ ਦੀਵਾਲੀ ਹੋਊਗੀ। ਠੀਕ ਹੈ ਬਾਬਾ ਜੀ। ਰਾਜ ਬਾਬੇ ਤੁਹਾਡਾ ਬਹੁਤ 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 ਥੈਂਕ ਯੂ। ਤੁਸੀਂ ਮੈਨੂੰ ਇਹ ਮੌਕਾ ਬਖਸ਼ਿਆ। ਤੁਹਾਡਾ ਬਹੁਤ ਬਹੁਤ ਥੈਂਕ ਯੂ। ਮੇਰੇ ਹਰ ਸੁੱਖ ਹਰ ਦੁੱਖ 'ਚ ਤੁਸੀਂ ਐ ਬਾਬਾ ਜੀ ਮੇਰੇ ਨਾਲ ਖੜੇ ਹੁੰਦੇ ਹੋ। ਮੇਰੀ ਇੰਨੀ ਤੁਸੀਂ ਮੈਨੂੰ ਹਿੰਮਤ ਬਖਸ਼ਦੇ ਹੋ। ਮੈਨੂੰ ਨਹੀਂ ਪਤਾ ਉਸ ਟਾਈਮ ਮੇਰੇ 'ਚੋਂ ਹਿੰਮਤ ਕਿੱਥੋਂ ਆਈ ਹੁੰਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ। ਬਾਬਾ ਜੀ ਮੈਨੂੰ ਨਾ ਅੰਧੇਰੇ ਤੋਂ ਬਹੁਤ ਡਰ ਲੱਗਦਾ। ਆਪਣੇ ਅੰਦਰਲੇ ਅੰਧੇਰੇ ਤੋਂ ਬਹੁਤ ਡਰ ਲੱਗਦਾ ਬਾਬਾ ਜੀ। ਮੇਰੇ ਅੰਦਰ ਗਿਆਨਤਾ ਦਾ ਪ੍ਰਕਾਸ਼ ਕਰ ਦਿਓ ਬਾਬਾ ਜੀ। ਬੇਟਾ ਡਰ ਆਪਾਂ ਨੂੰ ਲੱਗਦਾ ਹੈ, ਉਹੀ ਤੁਸੀਂ ਕਿਹਾ ਨਾ ਅਗਿਆਨਤਾ ਤੋਂ, ਜਦੋਂ ਕਿਸੇ ਚੀਜ਼ ਦਾ ਪਤਾ ਨਾ ਹੋਵੇ। ਹੁਣ ਅੰਧੇਰਾ ਕਮਰਾ ਹੈ, ਅੰਦਰ ਜਾਣ ਤੋਂ ਡਰਦੇ ਹਾਂ। ਮਗਰ ਜੇ ਬੱਤੀ ਦਾ ਸਹਾਰਾ ਲੈ ਲਈਏ, ਦੇਖਣ ਦੀ ਤਾਕਤ ਮਿਲ ਜਾਂਦੀ ਹੈ ਤੇ ਡਰ ਖਤਮ ਹੋ ਜਾਂਦਾ ਹੈ। ਉਸੇ ਤਰ੍ਹਾਂ ਬੇਟਾ ਇਹ ਦੀਵਾਲੀ ਦਾ ਆਪਾਂ ਤਿਉਹਾਰ ਤਾਂ ਬਣਾ ਲਿਆ, ਮਗਰ ਮਕਸਦ ਸੀ ਪ੍ਰਕਾਸ਼। ਪ੍ਰਕਾਸ਼ ਦਾ ਮਤਲਬ ਹੈ ਜਾਗਰਤਾ, ਕਿ ਇਨਸਾਨ ਨੂੰ ਜਾਗਰਤਾ ਆਵੇ ਕਿ ਸਹੀ ਕੀ ਹੈ ਔਰ ਗਲਤ ਕੀ ਹੈ, ਔਰ ਅਸੀਂ ਗਲਤੀ ਕਰਨ ਤੋਂ ਆਪਣੇ ਆਪ ਨੂੰ ਬਚਾਈਏ। ਇਹ ਮਤਲਬ ਸੀ। ਅਸੀਂ ਤਾਂ ਇਹਨੂੰ ਸੋਚ ਲਿਆ ਕਿ ਜੀ ਪਟਾਕੇ ਜਲਾ ਲਏ, ਦੀਏ ਜਲਾ ਲਿਆ ਔਰ ਜੀ ਸਾਰਾ ਕੁਝ ਹੋ ਗਿਆ। ਇਹ ਕੋਈ ਦੀਵਾਲੀ ਨਹੀਂ ਹੁੰਦੀ। ਠੀਕ ਹੈ ਨਾ। ਜਦੋਂ ਆਪਾਂ ਪ੍ਰਕਾਸ਼ ਵਿੱਚ ਕਦਮ ਰੱਖਾਂਗੇ, ਅੰਦਰੋਂ ਜਾਗਰਤਾ ਆਊਗੀ, ਸੱਚ ਦਾ ਅਹਿਸਾਸ ਹੋਊਗਾ, ਉਹਨੂੰ ਦੀਵਾਲੀ ਕਹਿੰਦੇ ਆ। ਬਾਬਾ ਜੀ ਧੀਆਂ ਨੂੰ ਪੇਕੇ ਆਉਣ ਦਾ ਵੈਸੇ ਹੀ ਬੜਾ ਚਾਅ ਹੁੰਦਾ ਹੈ ਤੇ ਅੱਜ ਮੈਂ ਬਹੁਤ ਖੁਸ਼ ਹਾਂ। ਮੈਨੂੰ ਤਾਂ ਐਂ ਲੱਗਿਆ ਜਿਵੇਂ ਬਾਪੂ ਨੇ ਫੋਨ ਕਰਕੇ ਆਪ ਬੁਲਾਇਆ ਕਿ ਆ ਜਾ, ਅੱਜ ਮੈਂ ਬਹੁਤ ਉਦਾਸ ਹਾਂ। ਹਾਂ ਬਾਬੀ ਅਸੀਂ ਬਹੁਤ ਉਦਾਸ ਹੋਏ ਪਏ ਹਾਂ ਤੁਹਾਡੇ ਬਿਨਾਂ। ਸਾਨੂੰ ਏਡਾ ਲੰਬਾ ਵਿਛੋੜਾ ਨਾ ਦਿਆ ਕਰੋ, ਨਾ ਦਿਆ ਕਰੋ ਮਾਲਕਾ। ਬੇਟਾ ਜਿੰਨਾ ਚਿਰ ਵਿਛੋੜਾ ਨਾ ਹੋਵੇ ਕਦਰ ਵੀ ਨਹੀਂ ਪੈਂਦੀ। ਜਿਹੜੀ ਚੀਜ਼ ਆਸਾਨੀ ਨਾਲ ਮਿਲ ਜਾਂਦੀ ਹੈ ਨਾ, ਇਨਸਾਨ ਉਹਦੀ ਕਦਰ ਨਹੀਂ ਕਰਦਾ। ਬਾਬਾ ਜੀ ਤੁਸੀਂ ਆਪਣੇ ਸਤਸੰਗ 'ਚ ਫਰਮਾਉਂਦੇ ਹੋ ਕਿ ਦਰਸ਼ਨ ਦਿੱਤੇ ਕੀਤੇ ਨਹੀਂ ਜਾਂਦੇ, ਦਰਸ਼ਨ ਦਿੱਤੇ ਜਾਂਦੇ ਨੇ।
ਬਾਬਾ ਜੀ ਇਹਨੂੰ ਖੋਲ ਕੇ ਸਮਝਾਓ ਥੋੜਾ ਜਿਹਾ। ਬੇਟਾ ਜਿੱਥੇ ਅਵਸਥਾ ਠੀਕ ਹੋਊ ਉਹ ਆਪਣੇ ਆਪ ਦੇਊਗਾ। ਜਿੱਥੇ ਅਵਸਥਾ ਹੀ ਠੀਕ ਨਹੀਂ, ਮਨ ਵਿੱਚ ਮੈਲ ਹੈ, ਉਹਦੀ ਕਦਰ ਤਾਂ ਹੋਣੀ ਨਹੀਂ ਗੀ, ਤਾਂ ਉਹਦਾ ਕੀ ਫਾਇਦਾ ਹੋਇਆ ਬੇਟਾ। ਆਪਾਂ ਤਾਂ ਦੇਖਦੇ ਹਾਂ, ਹਾਂਜੀ ਦਰਸ਼ਨ ਤਾਂ ਮਨ ਦੀ ਇਹੋ ਜਿਹੀ ਅਵਸਥਾ ਹੈ ਜਿੱਥੇ ਇਨਸਾਨ ਦੇਖ ਕੇ ਆਪਣੀ ਸੁੱਧ ਬੁੱਧ ਭੁੱਲ ਜਾਂਦਾ ਹੈ। ਕੀ ਸਾਡੀ ਹੈ ਉਹੋ ਜਿਹੀ ਅਵਸਥਾ ਬੇਟਾ? ਇਹਦਾ ਮਤਲਬ ਕਿ ਅਸੀਂ ਤਾਂ ਕੈਲਕੂਲੇਸ਼ਨ ਵਿੱਚ ਪਾਏ ਆ ਨਾ, ਹਾਂਜੀ ਉੱਥੇ ਕੈਲਕੂਲੇਸ਼ਨ ਨਹੀਂ ਹੁੰਦੀ। ਹਾਂਜੀ ਬਾਬਾ, ਮੈਂ ਬੱਚਿਆਂ ਨੂੰ ਕਹਿੰਦੀ ਸੀ ਮੈਨੂੰ ਕੁਐਸਚਨ ਆਨਸਰ ਦਾ ਮੌਕਾ ਮਿਲੇਗਾ ਨਾ ਤੇ ਮੈਂ ਬਾਬਾ ਜੀ ਨੂੰ ਤੁਹਾਡੀ ਸ਼ਿਕਾਇਤ ਲਾ ਕੇ ਆਵਾਂਗੀ, ਤੁਸੀਂ ਮੈਨੂੰ ਬਹੁਤ ਤੰਗ ਕਰਦੇ। ਉਹ ਤਾਂ ਕਰਨਾ ਚਾਹੀਦਾ ਹੈ। ਨਹੀਂ, ਜਵਾਨੀ 'ਚ ਬੱਚੇ ਸ਼ੈਤਾਨ ਨਹੀਂ ਹੋਣਗੇ, ਫਿਰ ਵੱਡੇ ਹੋ ਗਏ ਹੋਣਗੇ, ਫਿਰ ਹੋਰ ਮੁਸੀਬਤ ਖੜੀ ਹੋਊਗੀ। ਹਾਂਜੀ ਬਾਬਾ ਹਾਂ ਤਾਂ ਬੇਟਾ ਜਵਾਨੀ 'ਚ ਥੋੜਾ ਜਿਹਾ ਠੀਕ ਹੈਗਾ, ਉਹਨਾਂ ਨੂੰ ਕਰਨ ਦਿਆ ਕਰੋ। ਹਾਂ, ਠੀਕ ਹੈ ਬਾਬਾ ਜੀ। ਤੁਸੀਂ ਜਦੋਂ ਬੱਚੇ ਸੀਗੇ ਉਦੋਂ ਸੰਤ ਸੀਗੇ, ਨਹੀਂ ਬਾਬਾ ਜੀ, ਕਦੇ ਸ਼ੈਤਾਨੀ ਨਹੀਂ ਕੀਤੀ। ਕੀਤੀ ਸੀ ਹਾਂ ਬਾਬਾ ਤਾਂ ਫਿਰ ਤੁਸੀਂ ਵੀ ਭੁਗਤੋ। ਠੀਕ ਹੈ ਬਾਬਾ ਜੀ। ਹਾਂ। ਬਾਬਾ ਜੀ ਪਰਿਵਾਰ ਤੇ ਮਿਹਰ ਭਰਾ ਹੱਥ ਬਣਾਈ ਰੱਖਿਓ, ਭਜਨ ਸਿਮਰਨ ਦਾ ਬਲ ਬਖਸ਼ਿਓ ਦਾਤਿਆ। ਰਾਧਾ ਸੁਣੀ ਬਾਬਾ ਜੀ। ਬਾਬਾ ਜੀ ਬਹੁਤ ਵਾਰ ਹੁੰਦਾ ਹੈ ਕਿ ਆਪਾਂ ਨੂੰ ਖੁਦ ਪਤਾ ਹੁੰਦਾ ਹੈ ਕਿ ਆਪਾਂ ਗਲਤ ਕੰਮ ਕਰ ਰਹੇ ਹਾਂ, ਦਿਮਾਗ ਨੂੰ ਪਤਾ ਹੁੰਦਾ, ਪਰ ਮਨ ਇੰਨਾ ਹਾਵੀ ਹੋ ਜਾਂਦਾ ਕਿ ਕੋਈ ਗੱਲ ਨਹੀਂ, ਲਾਸਟ ਮਿਸਟੇਕ ਹੈ, ਫਿਰ ਨਹੀਂ ਕਰਾਂਗੇ। ਪਰ ਉਹ ਥੋੜੇ ਟਾਈਮ ਬਾਅਦ ਫਿਰ ਉਹੀ ਲਾਸਟ ਮਿਸਟੇਕ ਕਹਿ ਕੇ ਉਹ ਰਿਪੀਟ ਹੁੰਦੀ ਰਹਿੰਦੀ ਹੈ ਮਿਸਟੇਕ। ਬਹੁਤ ਵਾਰ ਹੋ ਜਾਂਦਾ ਹੈ ਇਸ ਤਰ੍ਹਾਂ। ਬੇਟਾ ਭੁਗਤਾਨ ਸਾਨੂੰ ਦੇਣਾ ਪਊਗਾ। ਤੁਸੀਂ ਜਿੰਨਾ ਮਰਜ਼ੀ ਲਾਸਟ ਕਰ ਲਓ, ਬੋਝ ਤਾਂ ਸਾਡੇ ਤੇ ਪਊਗਾ ਬੇਟਾ। ਪਰ ਮਨ ਬਹੁਤ ਹਾਵੀ ਹੋ ਜਾਂਦਾ ਬਾਬਾ ਜੀ, ਐਂ ਲੱਗਦਾ ਨਹੀਂ ਲਾਸਟ ਟਾਈਮ। ਮੈਨੂੰ ਇਹ ਦੱਸੋ, ਤੁਸੀਂ ਕਦੇ ਵੀ ਇਹੋ ਜੀ ਨੌਕਰੀ ਕਰੋਗੇ ਜਿੱਥੇ ਤਨਖਾਹ ਨਹੀਂ ਮਿਲਣੀ? ਜੇ ਆਪਾਂ ਇਹੋ ਜਿਹਾ ਕੰਮ ਕਰਾਂਗੇ ਜਿਹਦੇ ਨਾਲ ਤੁਹਾਨੂੰ 5 ਮਿੰਟ ਦੀ, 10 ਮਿੰਟ ਦੀ, ਘੰਟੇ ਦੀ ਖੁਸ਼ੀ ਮਿਲ ਗਈ, ਔਰ ਅੱਗੇ ਜਾ ਕੇ ਸਾਰਾ ਸਾਲ ਉਹਦਾ ਸਾਡੇ ਉੱਤੇ, ਮਨ ਦੇ ਉੱਤੇ ਦਬਾਅ ਪਿਆ ਰਿਹਾ, ਅਸੀਂ ਕੀ ਖੱਟਿਆ ਬੇਟਾ? ਹੁਣ ਦੇਖੋ ਬੇਟਾ, ਮਨ ਬਹੁਤ ਸਵਾਰਥੀ ਹੈ, ਹਰੇਕ ਚੀਜ਼ ਨੂੰ ਕੈਲਕੂਲੇਸ਼ਨ ਵਿੱਚ ਲਿਆਉਂਦਾ ਹੈ। ਤਾਂ ਹੋਰ ਕੁਛ ਨਹੀਂ ਤਾਂ ਆਪਣਾ ਹੀ ਭਲਾ ਦੇਖ ਲਓ ਬੇਟਾ। ਨੁਕਸਾਨ ਕਿਹਦਾ ਹੈ? ਬੋਝ ਕਿਸ ਤੇ ਪਊਗਾ? ਮੇਰੇ ਤੇ ਤਾਂ ਨਹੀਂ ਪੈਣ ਲੱਗਾ ਬੇਟਾ, ਬੋਝ ਤਾਂ ਤੁਹਾਡੇ ਤੇ ਪਊਗਾ। ਤਾਂ ਸਾਨੂੰ ਇੰਨਾ ਤਾਂ ਸੋਚਣਾ ਚਾਹੀਦਾ ਹੈ ਕਿ ਆਪਾਂ ਕੋਈ ਇਹੋ ਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਸਾਡਾ ਬੋਝ ਵਧੇ। ਬਾਬਾ ਜੀ ਮੇਰੀ ਫੈਮਿਲੀ, ਹਸਬੈਂਡ ਔਰ ਮੇਰੇ ਇਨ-ਲॉज ਬਹੁਤ ਹੀ ਕੋਆਪਰੇਟਿਵ ਔਰ ਕੇਅਰਿੰਗ ਹੈ, ਉਹਨਾਂ ਤੇ ਦਇਆ ਮਿਹਰ ਬਣਾ ਕੇ ਰੱਖਣਾ। परमात्मा कहाँ है, क्या है? बेटा सबसे पहले तो परमात्मा हमारे अंदर है, कहीं बाहर नहीं। जिसको भी मिलेगा अंदर से मिलेगा। परमात्मा क्या है, अब ये हमारे ऊपर डिपेंड करता है कि हम किस अवस्था में उसको देखना चाहते हैं। ठीक है ना? अगर हम देखें कि भाई प्रकाश कहाँ से आता है, हमें किरण से भी प्रकाश मिलता है, सूरज से भी मिलता है। अगर हमारी अवस्था या हमारा दायरा छोटा है तो हम सोचते हैं कि सूरज की किरणों से मिलता है, मगर जब अवस्था बड़ी होती है तो पता चलता है कि किरण की हस्ती तो सूरज के साथ जुड़ी हुई है बेटा। सो जो करने कराने वाला है, अब अगर तस्वीर है तो चित्रकार भी होना चाहिए बेटा। तो सृष्टि को बनाने वाला, सब कुछ करने वाला वो मालिक है। अब कोई तो उसको शक्ल देकर देखते हैं और कोई उसको क्रिएटिव पावर मानते हैं। वो क्रिएटिव पावर जिसने सृष्टि को बनाया है। अब जो इंसान भगवान को नहीं मानते, उनको पूछो तो वो कहते हैं कि एनर्जी के साथ सारी दुनिया बनी है। अब उसको एनर्जी कहें, क्रिएटिव पावर कहें, शब्द कहें, नाद कहें, है तो एक ही चीज़ ना। जो परमार्थ में आ गए उन्होंने उसको एक शक्ल दे दी और मालिक कह दिया बेटा, फर्क कुछ नहीं है। आपने कहा परमात्मा भीतर है, क्या परमात्मा बाहर नहीं है? कन कन में है, मगर हमें मिलेगा अपने अंदर से मिलेगा, जब हमारे अंदर की एकाग्रता होगी। वो इसलिए कि सृष्टि में जो भी देखते हैं आंखों से देखते हैं, मगर उसको देखने वाली जो आंख है ना, से अखियन बेहन जिन्नी दसिंदो मापरी, वो आंखें जो उसको देख सकती हैं, ये बाहर की बंद करेंगे ना तब अंदर की खुलेगी, तब उसका एहसास होगा। बाबा जी,
ਸੰਸਾਰਿਕ ਕੰਮਕਾਜ ਵਿੱਚ ਵਾਧਾ ਹੁੰਦੇ ਹੋਏ ਹਮੇਸ਼ਾ ਇਹ ਚਿੰਤਾ ਰਹਿੰਦੀ ਹੈ ਕਿ ਅੰਤਿਮ ਵੇਲੇ ਇਹ ਨਾਲ ਨਹੀਂ ਜਾਣਾ, ਫਿਰ ਵੀ ਝੁਕਾਓ ਹਮੇਸ਼ਾ ਇੱਧਰ ਹੀ ਰਹਿੰਦਾ ਹੈ। ਬੇਟਾ ਦਾਇਰੇ ਦੀ ਗੱਲ ਹੈ, ਸਾਡਾ ਤਾਂ ਦਾਇਰਾ ਹੀ ਛੋਟਾ ਹੈਗਾ। ਅਸੀਂ ਤਾਂ ਦੇਖਦੇ ਹਾਂ ਕਿ ਅੱਜ ਕੰਮ ਕਰ ਲਿਆ, ਅੱਜ ਤਨਖਾਹ ਮਿਲ ਗਈ ਤਾਂ ਅਸੀਂ ਸੋਚਦੇ ਹਾਂ ਕਿ ਜੀ ਚਲੋ ਸਾਡੀ ਜ਼ਿੰਮੇਵਾਰੀ ਪੂਰੀ ਹੋ ਗਈ। ਮਗਰ ਇਹਨਾਂ ਚੀਜ਼ਾਂ ਨੇ ਤਾਂ ਇੱਥੇ ਰਹਿ ਜਾਣਾ। ਜਿਹੜੀ ਚੀਜ਼ ਨਾਲ ਜਾਣੀ ਹੈ, ਜਿੰਨਾ ਚਿਰ ਉਹਦੇ ਤਰਫ ਧਿਆਨ ਨਹੀਂ ਦੇਵਾਂਗੇ। ਹੁਣ ਜਦੋਂ ਆਪਾਂ ਸਫ਼ਰ 'ਤੇ ਜਾਂਦੇ ਹਾਂ, ਆਪਾਂ ਵਿਚਾਰ ਕਰਦੇ ਹਾਂ ਕਿ ਨਹੀਂ ਕਰਦੇ ਕਿ ਮੈਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਆਪਾਂ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਤਾਂ ਨਹੀਂ ਜੋੜ ਲੈਂਦੇ। ਸੋ ਜ਼ਿੰਦਗੀ ਦਾ ਸਫ਼ਰ ਹੈ ਬੇਟਾ, ਕਿਹੜੀ ਚੀਜ਼ ਸਾਡਾ ਸਹਾਰਾ ਬਣੂਗੀ, ਕਿਹੜੀ ਚੀਜ਼ ਦੀ ਜ਼ਰੂਰਤ ਅੱਗੇ ਜਾ ਕੇ ਪਊਗੀ। ਅਸੀਂ ਤਾਂ ਦਾਇਰਾ ਛੋਟਾ ਕੀਤਾ ਕਿ ਜੋ ਅੱਜ ਚਾਹੀਦਾ ਹੈ ਉਹ ਮੈਂ ਕਮਾਈ ਕਰ ਲਈ, ਉਹ ਮੈਂ ਇਕੱਠਾ ਕਰ ਲਿਆ, ਮਗਰ ਇਹਨੇ ਤਾਂ ਖਤਮ ਹੋ ਜਾਣਾ ਬੇਟਾ। ਸਾਨੂੰ ਤਾਂ ਉਹ ਚੀਜ਼ ਚਾਹੀਦੀ ਹੈ ਜਿਹੜੀ ਨਾਲ ਨਿਭੇ, ਉਹਦੇ ਤਰਫ ਧਿਆਨ ਦੇਣਾ ਆਪਾਂ। ਬਾਬਾ ਜੀ ਇਹ ਦੋਨੋਂ ਕੰਮ ਨਾਲ ਨਾਲ ਨਹੀਂ ਹੋ ਸਕਦੇ ਜੀ? ਹੋ ਸਕਦੇ ਆ, ਇਸੇ ਕਰਕੇ ਤਾਂ ਇਨਸਾਨ ਦਾ ਜਾਮਾ ਦਿੱਤਾ ਕਿ ਆਪਾਂ ਦੁਨਿਆਵੀ ਜ਼ਿੰਮੇਵਾਰੀਆਂ ਵੀ ਪੂਰੀ ਕਰੀਏ ਔਰ ਪਰਮਾਰਥੀ ਵੀ ਪੂਰੀ ਕਰੀਏ ਬੇਟਾ। ਬਾਬਾ ਜੀ ਮੇਰਾ ਦੂਸਰਾ ਸਵਾਲ ਹੈ ਕਿ ਕਦੀ ਆਪਣੀ ਗੱਡੀ ਦੇ ਅੱਗੇ ਆ ਕੇ ਕੋਈ ਪਸ਼ੂ ਪੰਛੀ ਆ ਕੇ ਜ਼ਖਮੀ ਹੋ ਜਾਂਦਾ ਤੇ ਉਸ ਟਾਈਮ ਆਪਣਾ ਕੀ ਫਰਜ਼ ਬਣਦਾ ਹੈ ਜੀ? ਡਿਪੈਂਡ ਕਰਦਾ ਬੇਟਾ, ਜੇ ਤਾਂ ਮਦਦ ਕਰ ਸਕਦੇ ਹੋ ਤਾਂ ਕਰੋ। ਹੁਣ ਕਈ ਚੀਜ਼ਾਂ ਆਪਾਂ ਜਾਣ ਕੇ ਕਰਦੇ ਹਾਂ ਔਰ ਕਈ ਚੀਜ਼ਾਂ ਸਾਡੇ ਸੋਚੇ ਬਗੈਰ ਹੀ ਕਈ ਵਾਰੀ ਹੋ ਜਾਂਦੀਆਂ ਹੈਗੀਆਂ, ਤੇ ਜੇ ਆਪਾਂ ਉਹਦੀ ਮਦਦ ਕਰ ਸਕਦੇ ਹਾਂ ਤਾਂ ਜ਼ਰੂਰ ਕਰੋ। बाबा जी, एक बेटी की शादी जब माँ बाप सत्संगी के घर में करते हैं तो बाबा जी यही सोच के करते हैं कि सत्संगी हैं, चलो ब्यास में आएंगे, ब्यास में मिल लेंगे। तब बाबा जी अगर वो खुद मतलब आते हैं, बेटी को आने देते हैं, लेकिन हस्बैंड नहीं आते, अगर पूछें उनसे वो गुस्सा करे कि मेरे को मत बोलो ब्यास जाने के लिए या सत्संग घर जाने के लिए, तो क्या करना चाहिए बाबा जी? कुछ नहीं करना चाहिए बेटा। आपको तो नहीं रोकते। नहीं बाबा जी। तो फिर बेटा अब हर एक की अपनी सोच है। आपको कैसे लगता कि अगर वो आपके साथ ज़बरदस्ती करते कि आप मत जाओ, तो अगर वो आपकी सोच की कदर करते हैं तो आपको उनकी सोच की कदर करनी चाहिए बेटा। ये ठीक है कि मन में ज़रूर इच्छा होती है कि वो भी मेरे साथ चलें, मगर उसके साथ अगर आप घर का वातावरण ऐसा बनाएंगी, जिम्मेवारी उठाएंगी, अपने आप उनको एहसास होगा। मगर ये नहीं कि मैं जाती हूँ तो आप भी जाओ बेटा। बाबा जी मेरा बेटा है, वो बहुत ज़िद्दी है और मैं गुस्से में बहुत डांट भी देती हूँ उसको, मतलब बहुत ज़्यादा मेरे को गुस्सा आ जाता है जब वो मेरे को कुछ किसी चीज़ के लिए ज़िद करता है। तो फिर बाद में मुझे रियलाइज़ होता है, उसको डांट के बहुत रियलाइज़ होता है कि मैं उसको क्यों डांटा मैंने ऐसे। नहीं ठीक है, ਇਹੋ ਜੀ ਵੀ ਕੋਈ ਗੱਲ ਨਹੀਂ। ਇਹ ਮੁੰਡਿਆਂ ਨੂੰ ਥੋੜਾ ਜਿਹਾ ਡਾਂਟ ਡੂੰਟ ਚੰਗੀ ਹੁੰਦੀ ਹੈ, ਕੁੜੀਆਂ ਨੂੰ ਨਾ ਡਾਂਟਿਆ ਕਰੋ। ठीक है। Thank you, Baba Ji, for giving me today's great opportunity. Baba Ji, मेरा एक सवाल है, if someone has not taken a name ਜਾਂ ਉਸ ਨੂੰ ਬਖਸ਼ਿਸ਼ ਨਹੀਂ ਹੋਈ ਤੇ ਉਹ ਮੈਡੀਟੇਸ਼ਨ ਕਰਦਾ ਪ੍ਰੋਪਰ ਧਿਆਨ ਕਰਕੇ, ਤਾਂ ਕਿ ਉਹ ਸਪਿਰਚੁਅਲਿਜ਼ਮ ਦੇ ਸੇਮ ਲੈਵਲ ਤੇ ਪਹੁੰਚ ਸਕਦਾ ਜਿੱਥੇ ਕਿ ਇੱਕ ਬੰਦਾ ਮੈਡੀਟੇਸ਼ਨ ਕਰ ਰਿਹਾ ਤੇ ਉਸਨੇ ਨਾਮ ਲੈਤਾ ਹੋਇਆ? ਬੇਟਾ ਪਹਿਲਾਂ ਤਾਂ ਨਾ ਇਹ ਮੈਨੂੰ ਤੁਸੀਂ ਦੇਖੋ ਕਿ ਮਾਲਕ ਦੀ ਭਗਤੀ ਕੋਈ ਵੀ ਕਰ ਸਕਦਾ ਹੈ, ਠੀਕ ਹੈ ਨਾ। ਇਹ ਕਦੇ ਨਾ ਸੋਚੀਏ ਕਿ ਜੀ ਜਿਨ੍ਹਾਂ ਨੇ ਨਾਮ ਲਿੱਤਾ ਉਹੀ ਕਰ ਸਕਦੇ ਆ, ਦੂਜੇ ਨਹੀਂ ਕਰ ਸਕਦੇ। ਜਿੱਥੇ ਤੱਕ ਸ਼ਬਦ ਦਾ ਤਾਲੁਕ ਹੈ ਬੇਟਾ, ਸ਼ਬਦ ਤਾਂ ਉਸੇ ਗਹਿਰਾਈ ਵਿੱਚ ਆਪਣੇ ਸਾਰਿਆਂ ਦੇ ਅੰਦਰ ਹੈ। ਇਹ ਨਹੀਂਗਾ ਕਿ ਸਤਸੰਗੀਆਂ ਦੇ ਅੰਦਰ ਹੈ ਤਾਂ ਦੂਜਿਆਂ ਦੇ ਅੰਦਰ ਨਹੀਂਗਾ, ਸਾਰਿਆਂ ਦੇ ਅੰਦਰ ਹੈ। ਔਰ ਨਾਮ ਤੋਂ ਬਗੈਰ ਅਸੀਂ ਸੁਣ ਵੀ ਸਕਦੇ ਹਾਂ, ਠੀਕ। ਹੁਣ ਨਾਮ ਲੈ ਕੇ ਕੀ ਹੈ, ਨਾਮ ਲੈ ਕੇ ਜਿਵੇਂ ਆਪਾਂ ਬੱਚੇ ਨੂੰ ਸਕੂਲ ਵਿੱਚ ਦਾਖਲਾ ਦਿਲਾਉਂਦੇ ਹਾਂ ਨਾ, ਤਾਂ ਹੁਣ ਸਿਰਫ ਦਾਖਲੇ ਨਾਲ ਤਾਂ ਉਹਨੇ ਪਾਸ ਨਹੀਂ ਹੋ ਜਾਣਾ, ਉਹਨੂੰ ਮਿਹਨਤ ਕਰਨੀ ਪਊਗੀ ਬੇਟਾ। ਜਿਹੜਾ ਮਿਹਨਤ ਕਰੂਗਾ ਉਹ ਪਾਸ ਹੋਊਗਾ, ਜਿਹੜਾ ਮਿਹਨਤ ਨਹੀਂ ਕਰੂਗਾ ਉਹ ਪਾਸ ਨਹੀਂ ਹੋਣਾ, ਠੀਕ ਹੈ। ਸੋ ਇੱਥੇ ਤਾਂ ਸਿਰਫ ਸਾਨੂੰ ਗਾਈਡੈਂਸ ਦਿੱਤੀ ਜਾਂਦੀ ਹੈ ਨਾਮ ਦੇ ਕੇ ਕਿ ਉਸ ਕਾਰਜ ਨੂੰ ਆਪਾਂ ਆਸਾਨ ਦੇ ਨਾਲ ਕਿਵੇਂ ਨਿਭਾਈਏ।
ਮਗਰ ਇਹ ਕਹਿਣਾ ਕਿ ਵੀ ਜਿਨ੍ਹਾਂ ਨੂੰ ਨਾਮ ਨਹੀਂ ਮਿਲਿਆ ਉਹ ਭਗਤੀ ਨਹੀਂ ਕਰ ਸਕਦੇ ਆ। ਥੈਂਕ ਯੂ। ਬਾਬਾ ਜੀ ਮੇਰਾ ਪਹਿਲਾ ਸਵਾਲ ਇਹ ਹੈ ਕਿ ਮੈਂ ਬੈਲੈਂਸ ਨਹੀਂ ਬਣਾ ਪਾਉਂਦੀ, ਜਿਵੇਂ ਘਰ ਦੇ ਕੰਮ 'ਚ ਸਾਰਾ ਦਿਨ ਹੀ ਲੱਗੇ ਰਹੀਦਾ ਹੈ, ਸਿਮਰਨ ਨੂੰ ਟਾਈਮ ਹੀ ਨਹੀਂ ਮਿਲਦਾ, ਮੈਂ ਕਿਵੇਂ ਬੈਲੈਂਸ ਬਣਾਵਾਂ ਉਸ ਚੀਜ਼ 'ਚ? ਬੇਟਾ ਆਪਣੀ ਲੋੜ ਨੂੰ ਬਣਾਉਣਾ ਹੈਗਾ। ਹੁਣ ਸਾਰੇ ਘਰ ਦੇ ਕੰਮ ਕਾਜ ਜੇ ਆਪਾਂ ਖਤਮ ਕਰ ਲਏ ਮਗਰ ਮਾਲਿਕ ਦੀ ਖੁਸ਼ੀ ਨਾ ਹਾਸਿਲ ਕਰ ਸਕੇ, ਮਿਲੂਗਾ ਤਾਂ ਮਾਲਿਕ ਤੋਂ ਮਿਲੂਗਾ ਬੇਟਾ। ਹੁਣ ਜਿਹਨੇ ਸਾਰਾ ਕੁਝ ਦਿੱਤਾ ਹੈ ਇਨਸਾਨ ਉਹਨੂੰ ਭੁੱਲਿਆ ਬੈਠਾ ਹੈ ਔਰ ਦੁਨੀਆਦਾਰੀ 'ਚ ਆਪਾਂ ਫਸੇ ਹੋਏ ਹਾਂ ਬੇਟਾ, ਅੱਗੇ ਵੀ ਉਹਨੇ ਹੀ ਦੇਣਾ। ਸੋ ਇਹ ਜ਼ਿੰਮੇਵਾਰੀਆਂ ਤਾਂ ਕਰਮਾਂ ਦੇ ਨਾਲ ਜੁੜੀਆਂ ਹੋਈਆਂ ਹੈ, ਖੁਸ਼ੀ ਤਾਂ ਉਸ ਤੋਂ ਮਿਲੂਗੀ ਬੇਟਾ। ਤਾਂ ਉਹਦੇ ਵਾਸਤੇ ਜਿੰਨਾ ਚਿਰ ਆਪਾਂ ਵਕਤ ਨਹੀਂ ਕੱਢਾਂਗੇ ਤਾਂ ਫਿਰ ਆਪਣਾ ਕੀ ਬਣੂਗਾ। ਠੀਕ ਹੈ ਬਾਬਾ ਜੀ। ਸੈਕਿੰਡ ਕੁਐਸਚਨ ਮੇਰਾ ਇਹ ਹੈ ਬਾਬਾ ਜੀ, ਨਜ਼ਰ ਹੁੰਦੀ ਹੈ? ਸਾਰੇ ਲੋਕ ਕਹਿੰਦੇ ਨਜ਼ਰ ਲੱਗ ਗਈ, ਜੇ ਸੋਹਣਾ ਲੱਗਦਾ ਤੈਨੂੰ ਨਜ਼ਰ ਲੱਗ ਗਈ, ਹੁੰਦੀ ਹੈ ਕਿ ਵਹਿਮ ਹੀ ਹੈ? ਕੀ ਕਰਦੀਆਂ ਫਿਰ? ਮਿਰਚਾਂ ਵਾਰਦੀਆਂ। ਹਾਂਜੀ, ਕਹਿੰਦੇ ਮਿਰਚਾਂ ਵਾਰਦੇ, ਨਮਕ ਵਾਰਦੇ। ਸ਼ਾਬਾਸ਼। ਹਾਂ ਹਾਂ, ਫਿਰ ਕੀ ਹੋ ਜਾਊਗਾ? ਨਜ਼ਰ ਚਲੇ ਜਾਊਗੇ। ਹਾਂਜੀ ਮੈਂ ਪੁੱਛਣਾ ਚਾਹੁੰਦੀ ਹਾਂ, ਸਾਰੇ ਕਹਿ ਦਿੰਦੇ ਆ ਮਿਰਚਾਂ ਵਾਰਦੇ, ਨਮਕ ਵਾਰਦੇ। ਹਾਂ, ਉਹ ਗੱਡੀ ਦੇ ਨਾਲ ਜੁੱਤੀ ਵੀ ਪੁਰਾਣੀ ਬੰਨੀ ਹੁੰਦੀ ਹੈ। ਹਾਂਜੀ ਹੈ। ਹਾਂਜੀ ਹਾਂ, ਉਹ ਕਾਲਾ ਜਿਹਾ ਤਿਲ ਵੀ ਲਾਉਂਦੀਆਂ ਨਜ਼ਰ ਨਾ ਲੱਗ ਜਾਏ। ਹਾਂਜੀ ਲਾਉਂਦੇ ਤੇ। ਲਾਉਂਦੇ ਆ। ਹਾਂਜੀ ਹਾਂ, ਨਜ਼ਰ ਤਾਂ ਫਿਰ ਵੀ ਉਤਰ ਜਾਂਦੀ ਹੈ। ਉਹ ਕਹਿੰਦੇ ਕਿਹੜੀਆਂ ਚੀਜ਼ਾਂ 'ਚ ਫਸੇ ਹੋਏ ਹੋ ਬੇਟਾ? ਮਿਰਚਾਂ ਦੇ ਨਾਲ ਕਿਸੇ ਦੇ ਕਰਮ ਖਤਮ ਹੋ ਜਾਣਗੇ? ਹੈਂ, ਪੁਰਾਣੀ ਜੁੱਤੀ ਲਾ ਕੇ ਮੇਰੇ ਕਰਮ ਖਤਮ ਹੋ ਜਾਣਗੇ? ਜਿਹੜੇ ਕਰਮਾਂ ਦਾ ਹਿਸਾਬ ਕਿਤਾਬ ਉਹ ਤਾਂ ਮੈਂ ਦੇਣਾ ਹੀ ਦੇਣਾ ਹੈ। ਆਸਾਨ ਇਹਨਾਂ ਝੂਠੀਆਂ ਤਸੱਲੀਆਂ 'ਚ ਪੈ ਜਾਂਦਾ ਹੈਗਾ ਕਿ ਜੀ ਚਲੋ ਘਰ ਦੇ ਨਵਾਂ ਘਰ ਬਣਿਆ ਤਾਂ ਕਾਲੀ ਜੁੱਤੀ ਟੰਗ ਲਓ ਜਾਂ ਪੁਰਾਣੀ ਜੁੱਤੀ ਟੰਗ ਲਓ, ਗੱਡੀ ਦੇ ਨਾਲ ਟੰਗ ਲਓ। ਐਂ ਕੁਛ ਹੁੰਦਾ ਬੇਟਾ? ਹਾਂਜੀ ਮੈਮ ਹੀ ਨਹੀਂ, ਲੌਜੀਕਲੀ ਚੱਲੋ ਨਾ। ਆਪਾਂ ਤਾਂ ਇਹ ਚੋਚਲੇ ਬਣਾਏ ਗਏ ਹੈਗੇ ਹੈ ਕਿ ਸਾਨੂੰ ਮੁਹਤਾਜ ਕਰਨ ਵਾਸਤੇ, ਕਿ ਆਪਾਂ ਡਰੇ ਔਰ ਡਰ ਕੇ ਆਪਾਂ ਦਬੇ ਰਹੀਏ। ਆਪਾਂ ਡਰਾਂ 'ਚੋਂ ਨਿਕਲਣਾ ਹੈ ਔਰ ਡਰਾਂ 'ਚੋਂ ਤਾਂ ਨਿਕਲਾਂਗੇ ਜਦੋਂ ਆਪਾਂ ਖੁਦ ਮੁਖਤਿਆਰ ਹੋਵਾਂਗੇ। ਜੇ ਹਰੇਕ ਚੀਜ਼ ਵਾਸਤੇ ਕਦੇ ਜੀ ਕਾਲੀ ਬਿੱਲੀ ਦੇਖ ਕੇ ਡਰ ਗਏ, ਕਦੇ ਜੀ ਇਹਦੇ ਨਾਲ ਡਰ ਗਏ, ਕਦੇ ਉਹਦੇ ਨਾਲ ਡਰ ਗਏ, ਹੱਦ ਹੋ ਗਈ। ਐਂ ਦੁਨੀਆ ਚੱਲ ਸਕਦੀ ਹੈ ਬੇਟਾ? ਬਾਬਾ ਜੀ ਮੇਰਾ ਇੱਕ ਕੁਐਸਚਨ ਹੋਰ ਹੈ, ਜਿਹੜਾ ਮਿਠਾਈ ਦੇ ਉੱਪਰ ਵਰਕ ਹੁੰਦਾ ਹੈ, ਇਹ ਨੌਨ ਵੈਜ ਹੁੰਦਾ ਹੈ? ਬੇਟਾ ਪਹਿਲਾਂ ਤਾਂ ਉਸੇ ਤਰ੍ਹਾਂ ਬਣਾਉਂਦੇ ਸੀ, ਹੁਣ ਪਤਾ ਨਹੀਂ ਮਸ਼ੀਨ ਦੇ ਨਾਲ ਬਣਾਉਂਦੇ ਆ, ਕਿਵੇਂ ਬਣਾਉਂਦੇ ਆ। ਤਾਂ ਪਹਿਲੇ ਜ਼ਮਾਨੇ 'ਚ ਕੀ ਕਰਦੇ ਸੀ ਨਾ, ਇਹ ਸਿਲਵਰ ਫੋਇਲ ਇਹਨੂੰ ਕਹਿੰਦੇ ਆ ਆਪਾਂ। ਤਾਂ ਸਿਲਵਰ ਨੂੰ ਲੈ ਕੇ ਨਾ ਉਹਨੂੰ ਕੁੱਟਣਾ ਪੈਂਦਾ ਤਾਂ ਉਹ ਵਰਕ ਬਣਦਾ ਹੈ। ਤਾਂ ਉਹਨੂੰ ਐਕਸਪੈਂਡ ਕਰਨ ਵਾਸਤੇ 2 ਮੀਟ ਦੇ ਪੀਸ ਵਿੱਚ ਰੱਖਦੇ ਸੀਗੇ, ਫਿਰ ਉਹਨੂੰ ਕੁੱਟਦੇ ਸੀ। ਤਾਂ 2 ਕਿਸੇ ਵੀ ਮਾਸ ਦਾ ਪੀਸ ਲੈ ਕੇ ਨਾ ਦੋਨੋਂ ਉਹਦੇ ਵਿੱਚ ਰੱਖ ਕੇ। ਹੁਣ ਜੇ ਮਸ਼ੀਨ ਦੇ ਨਾਲ ਬਣਦਾ ਮੈਨੂੰ ਪਤਾ ਨਹੀਂ ਗਾ, ਮਗਰ ਕਾਹਦੇ ਵਾਸਤੇ ਆਪਾਂ ਜੇ ਅਵੋਇਡ ਕਰ ਸਕਦੇ ਹਾਂ ਤਾਂ ਅਵੋਇਡ ਕਰੋ ਬੇਟਾ। ਠੀਕ ਹੈ ਬਾਬਾ ਜੀ, ਤੇ ਆ ਮੇਰੇ ਬਣਾਈ ਰੱਖ। ਸ਼ੁਕਰ ਹੈ ਬਾਬਾ ਜੀ, ਬਹੁਤ ਬਹੁਤ ਸ਼ੁਕਰ ਹੈ, ਤੁਸੀਂ ਆਪਣੀ ਸੰਗਤ ਦਾ ਹਿੱਸਾ ਬਣਾਇਆ। ਬਾਬਾ ਜੀ ਮੇਰਾ ਕੁਐਸਚਨ ਹੈ ਕਿ ਆਪਾਂ ਸੁਣਿਆ ਹੈ ਕਿ ਨਾਮਦਾਨ ਦੀ ਬਖਸ਼ਿਸ਼ ਉਦੋਂ ਹੁੰਦੀ ਹੈ ਜਦੋਂ ਬਰਤਨ ਸਾਫ਼ ਹੁੰਦਾ ਹੈ। ਇਹ ਮੈਲਾ ਬਰਤਨ ਕੀ ਹੈ ਔਰ ਇਹ ਸਾਫ਼ ਕਿਵੇਂ ਹੁੰਦਾ ਹੈ? ਨਹੀਂ ਬੇਟਾ, ਨਾਮਦਾਨ ਤਾਂ ਮਿਲ ਜੂਗਾ ਮਗਰ ਬਰਤਨ ਸਾਫ਼ ਹੋਊਗਾ ਜਦੋਂ ਆਪਾਂ ਆਪਣਾ ਭਜਨ ਸਿਮਰਨ ਕਰਾਂਗੇ ਬੇਟਾ। ਆਪਾਂ ਕਿੱਥੋਂ ਸਾਫ਼ ਕਰ ਲਾਂਗੇ ਬੇਟਾ? ਸ਼ਬਦ ਕਰਮ ਕੀ ਰੇਖ ਕਟਾਏ, ਸ਼ਬਦ ਸ਼ਬਦ ਸੇ ਜਾਈ ਮਿਲਾਏ। ਠੀਕ ਹੈ ਨਾ? ਨਾਮਦਾਨ ਤਾਂ ਦਾਖਲਾ ਲਿੱਤਾ ਹੈ। ਜਿਵੇਂ ਬੱਚੇ ਨੇ ਪੜ੍ਹਾਈ ਕਰਨੀ ਹੈ, ਉਹਨੂੰ ਆਪਾਂ ਚੰਗੇ ਤੋਂ ਚੰਗੇ ਸਕੂਲ 'ਚ ਦਾਖਲਾ ਦਿਲਾ ਦਿੰਦੇ ਹਾਂ, ਮਗਰ ਅੱਗੇ ਤਾਂ ਹੀ ਵਧੂਗਾ ਜਦੋਂ ਪੜ੍ਹਾਈ ਕਰੂਗਾ ਬੇਟਾ। ਸੋ ਇਹ ਭਜਨ ਸਿਮਰਨ ਕਰਾਂਗੇ ਤਾਂ ਬਰਤਨ ਸਾਫ਼ ਹੋਊਗਾ। ਤੇ ਜਿਨ੍ਹਾਂ ਨੂੰ ਹਜੇ ਨਾਮ ਸ਼ਬਦ ਨਹੀਂ ਮਿਲਿਆ ਉਹ ਚੰਗੇ ਇਨਸਾਨ ਬਣੋ ਬੇਟਾ, ਮਾਂ-ਬਾਪ ਦੀ ਸੇਵਾ ਕਰੋ, ਚੰਗੇ ਇਨਸਾਨ ਬਣੋ। ਸ਼ੁਕਰ ਹੈ ਬਾਬਾ ਜੀ, ਦਇਆ ਮੇਰੇ ਬਣਾਈ ਰੱਖਿਓ ਤੇ ਮੇਰੀ ਵਿਜ਼ਨ ਹਮੇਸ਼ਾ ਠੀਕ ਰਹੇ, ਕਦੀ ਗਲਤ ਟਰੈਕ ਤੇ ਨਾ ਜਾਵਾਂ। Humble greetings, Master. Thank you very much for this opportunity. And dear Master, Lord is the faithful companion and the true lover. Master, He has been my companion since my childhood.
and I'm grateful to Lord for attaching me with Himself in my thoughts. Master, how can I awaken from the deep slumber and unite with Him forever? Beta, that's what a bhajan and simran is supposed to do. We've got lost in the world. Our attention has got diverted in everything worldly. Now, if we do our meditation, that will help us to focus. That will help us to bring our attention back. So, practice makes perfect. If every day we sit down, mind, which is now gotten used to running out, will slowly start concentrating. So, do your meditation every day. That's how concentration will take place, and that's how we'll be worthy of His grace. Master, 3 years back, I consumed something deadly poisonous. It resulted in chemical imbalance in my brain. I felt havoc in my nerves and blood. All thanks to your teachings that helped me recover, and certainly the sincere doctors. However, Master, I'm still facing certain weaknesses. I still need to combat that. I need your blessings and grace, your internal support. Beta, as I said earlier on, we are responsible for our own actions. Now, if you take a wrong action, if any experiment or any chemistry experiment that we've done goes wrong, we have to face the consequences. So why should we take that liberty of doing something which is going to have such a tremendous impact on us? So learn from your mistakes, be careful, and don't repeat it again. Certainly. Master, one last question. When we meditate and suppose our house is near some marriage palace or some gurdwara and it makes a lot of noise and we are not able to concentrate, rather it creates mental disturbance, what shall we do during that time? What mental disturbance, beta? If you are doing your meditation and your focus is on your meditation, then nothing will disturb you. So keep your focus on your meditation, beta. Automatically, once you start getting focused, all these sounds will go into the background. Now, you can't change the world. You can't tell the adjoining people what to do and what not to do. So we have to protect ourselves and we have to see how to bring about our focus rather than trying to change everybody around us. Thank you, Father. One humble request. Please always help me to remain attached to your teachings and to you. Help me turn inside, Master. Thank you. बाबा जी, मेरा सवाल है कि परमार्थ क्या है और हमें इसे किस नज़रिए से देखना चाहिए और इसकी तरफ किस नज़रिए से बढ़ना चाहिए? ये लफ्ज़ है ना बेटा, परमार्थ, परम का अर्थ। परम कौन है? सबसे पहले मालिक, ठीक है ना? मालिक किसको कहते हैं, कैसे रिश्ता जोड़ना है, कैसे उसको भाना है, तो यही परमार्थ है बेटा। सो ये कोई हमें लफ्ज़ों से नहीं समझा सकता। हम सोचते हैं कि किताबें पढ़ के या ग्रंथों पोथियों को पढ़ के, सत्संग सुन के, वो तो बेटा हमें रास्ता बताते हैं, अर्थ नहीं बताते, रास्ता बताते हैं कि कैसे आपकी करनी होनी चाहिए। जब आप करनी करोगे, उन चीज़ों का आपको अंदर अनुभव होगा, तब विश्वास होगा बेटा। हाँ जी बाबा जी। रासम बाबा जी थैंक यू फॉर दिस अपॉर्चुनिटी। बाबा जी थैंक यू, आपने मुझे इतने अच्छे पेरेंट्स दिए हैं, इतने अच्छे फ्रेंड्स दिए हैं। बाबा जी मेरा पहला क्वेश्चन ये है कि बाबा जी जब आदमी ख़त्म हो जाता है तो फिर सारे बोलते हैं कि आत्मा बच जाती है, शरीर यहाँ पे रह जाता है, तो ये आत्मा चीज़ क्या है? बेटा शरीर तो हमें दिखाई दे रहा है, आत्मा परमात्मा की अंश है बेटा। जैसे सूरज है और सूरज की किरणें हैं बेटा, सूरज मालिक है, किरणें हम सब हैं बेटा। तो सूरज किरण के बगैर रह सकता है, किरण सूरज के बगैर नहीं रह सकती बेटा। तो क्योंकि इस वक्त शरीर का कवरिंग है, इसलिए हम अपने आप को अलग समझते हैं। तो परमार्थ के रास्ते के ऊपर हमने वो एहसास करना है कि हमारा असल क्या है। तो जब असल तक पहुंचेंगे, आत्मा तक पहुंचेंगे, तब हमें पता चलेगा कि हम तो वैसे मालिक का हिस्सा है। हाँ जी बाबा जी मेरा सेकंड सवाल ये है, क्या बोलते हैं इस दुनिया में आदमियों ने मजहब क्यों बनाए हुए हैं? क्या बनाए हुए हैं? मजहब।
बेटा मजहब मालिक ने नहीं, इंसान ने बनाए हैं। क्यों मजहब बनाए हुए हैं नहीं ये? बेटा, बनाए तो सही तरीके के लिए, सही लक्ष्य के लिए थे कि हमें मार्गदर्शन दें, ठीक है ना। और मार्गदर्शन एक ही है कि मालिक की प्राप्ति। हाँ जी। कोई मजहब ऐसे नहीं है जिसका और कोई लक्ष्य हो बेटा, लक्ष्य तो सभी का एक जैसे है। अब उनकी जो होंद है वो अलग अलग वक्तों में हुई, और हर एक देश की उस वक़्त ज़रूरत को देखते हुए महापुरुषों ने उस वक़्त की ज़रूरत को देखते हुए चंद पहलुओं के ऊपर ज़्यादा जोर दिया, हाँ जी। और वो पहलू वो थे जिनकी कमज़ोरी थी हमारी। अब जैसे कोई महापुरुष चीन में आया, अब चीन की जो सभ्यता है, उनकी जो सोच है, उनकी जो रहनी है, वो हमारे से अलग है, अमेरिका से अलग है, अफ्रीका से अलग है। तो उस वक़्त की कमज़ोरी को देखते हुए आपने उनको जो उनकी कमज़ोरी थी उसको काबू करने के लिए चंद चीज़ें बताई। मकसद क्या था कि कमज़ोरी पूरी हो जाएगी, हम एक अवस्था में आ जाएंगे जहां हम फिर मालिक की भक्ति करने के लायक बन सके। वैसे ही जो इंडिया में पैदा हुए, उन्होंने हमारी कमज़ोरी देखी और हमें चंद साधन दिए। लक्ष्य तो एक था, लक्ष्य अलग अलग नहीं था, मगर क्योंकि कमज़ोरियाँ अलग अलग थी तो उन्होंने अलग अलग चीज़ों के ऊपर ध्यान दिया। हम उसके आगे नहीं गए, उन्हीं चीज़ों को लेके बैठे रहे, ठीक है ना। अब उनका ताल्लुक तो कमज़ोरी के साथ था, और जब एक दूसरे की परख भी की तो ये सोचा कि भाई ये मज़हब अलग कहता है, तो ये मज़हब अलग कहता है, तो ये मज़हब अलग कहता है। थैंक यू बाबा जी, अपने दया पे मेरे पे, मेरे परिवार पे और मेरे माता पिता पे बनाए रखना। थैंक यू बाबा जी। मेरा पहला क्वेश्चन ये है कि अगर कोई हमारे लिए कुछ अच्छा करता है तो रिटर्न में हमें उसके लिए क्या करना चाहिए? नहीं बेटा देखो, हम ना हर एक चीज़ को एक दायरे में बंद कर लेते हैं। अगर आपके लिए कोई अच्छा करता है, इसका ये मतलब नहीं कि सिर्फ उसी के लिए अच्छा करना है। इसका मतलब है कि उस भावना से आप भी सीख के आप भी अच्छा करें जहां आपको मौका मिलता है, सिर्फ उसी के तक सीमित मत रखें। तो ऐसी भावना अपने अंदर बनाएं कि अगर मेरे साथ कोई अच्छा कर रहा है तो मैं भी सबके साथ अच्छा करूं। ਬਾਬਾ ਜੀ ਬੁੱਲੇ ਸ਼ਾਹ ਕਹਿੰਦੇ ਨਾ, ਅਮਲਾਂ ਵਾਲੀਆਂ ਲੰਘ ਲੰਘ ਗਈਆਂ ਸਾਡੀਆਂ ਲੱਜਾਂ ਮਾਹੀ ਨੂੰ। ਬਾਬਾ ਜੀ ਜਿਹੜੇ ਤਾਂ ਅਮਲ ਕਰਦੇ ਉਹਨਾਂ ਤੇ ਲੰਘ ਹੀ ਜਾਣਾ, ਤੁਸੀਂ ਮੇਰੀ ਵੀ ਲਾਜ ਰੱਖੋਗੇ ਜੀ? ਮੇਰੀ ਨਕਮੇ ਦੀ। ਬੇਟਾ ਆਪਾਂ ਦੇਖੋ ਹੁਣ ਲਫ਼ਜ਼ਾਂ ਦੇ ਦਾਇਰੇ ਵਿੱਚ ਪੈ ਜਾਂਦੇ ਆ, ਲਫ਼ਜ਼ਾਂ ਦਾ ਸਹਾਰਾ ਲੈਂਦੇ ਆ। ਮੇਰਾ ਮਕਸਦ ਕੋਈ ਤੁਹਾਨੂੰ ਇੱਕ ਭਰਮ 'ਚੋਂ ਲੈ ਕੇ ਦੂਜੇ ਭਰਮ 'ਚ ਲਿਜਾਣਾ ਨਹੀਂਗਾ, ਉਹ ਹੈਗਾ ਸੱਚ ਦਾ ਅਹਿਸਾਸ ਦਿਲਾਣਾ। ਸੱਚ ਬੇਟਾ ਇਹ ਹੈ ਆਪਣੀ ਕਰਨੀ ਦੇ ਨਾਲ ਮਿਲੂਗਾ। ਜਿੰਨਾ ਚਿਰ ਸਾਡੀ ਕਰਨੀ ਨਹੀਂ ਨਾ ਹੋਊਗੀ, ਇਹ ਸਾਡੀਆਂ ਝੂਠੀਆਂ ਤਸੱਲੀਆਂ ਹੈ ਕਿ ਆਪਾਂ ਅਰਦਾਸਾਂ ਕਰ ਲਈਏ, ਬੇਨਤੀਆਂ ਕਰ ਲਈਏ, ਕਿਸੇ ਬਾਬੇ ਕੋਲੇ ਚਲੇ ਜਾਈਏ, ਮਿਲੂਗਾ ਅੰਦਰੋਂ, ਬਾਹਰੋਂ ਨਹੀਂ ਮਿਲਣ ਲੱਗਾ। ਔਰ ਜਿੰਨਾ ਚਿਰ ਭਜਨ ਸਿਮਰਨ ਨਹੀਂ ਕਰਾਂਗੇ ਬੇਟਾ, ਮਿਲਣਾ ਨਹੀਂ ਔਰ ਨਾ ਹੀ ਕਦਰ ਪੈਣੀ। ਸੋ ਇਹ ਤਾਂ ਕਰਨਾ ਪਊ ਸਾਨੂੰ। ਹਾਂਜੀ ਬਾਬਾ ਜੀ, ਹਜੂਰ ਵੱਡੇ ਮਹਾਰਾਜ ਦੇ ਬਚਨ ਸੀਗੇ ਕਿ 2.5-3 ਘੰਟੇ ਦੇ ਵਿੱਚ ਤਾਂ ਮਨ ਦੀ ਖਟਪਟ ਹੀ ਬੰਦ ਹੁੰਦੀ ਹੈ। ਅਗਰ ਭਜਨ ਸਿਮਰ ਦਾ ਆਨੰਦ ਲੈਣਾ ਵਾ ਤਾਂ ਉਸ ਤੋਂ ਜ਼ਿਆਦਾ ਟਾਈਮ ਬੈਠੋ। ਬਾਬਾ ਜੀ, ਉਹ ਤਾਂ ਤੁਹਾਡੀ ਦਇਆ ਮੇਰ ਨਾਲ ਹੀ ਹੋ ਸਕਦਾ ਹੈਗਾ, ਤੁਸੀਂ ਦਇਆ ਮੇਰ ਕਰੋ। ਨਹੀਂ ਮੈਨੂੰ ਇਹ ਦੱਸੋ ਕਿ ਤੁਸੀਂ ਕੀ ਸੋਚਦੇ ਹੋ, ਬਾਬੇ ਨੇ ਦਇਆ ਮੇਰ ਦੀ ਟੂਟੀ ਬੰਦ ਕਰਤੀ? ਨਹੀਂ ਹੈਗੀ ਹੈ ਜੀ। ਤਾਂ ਫਿਰ ਬੇਟਾ ਆਪਾਂ ਕਦਰ ਕਰੀਏ ਨਾ। ਸੋ ਉਹਦੀ ਦਇਆ ਮੇਰ ਦੀ ਕਮੀ ਨਹੀਂ, ਕਦਰ ਸਾਡੀ ਨਹੀਂ ਹੋ ਰਹੀ। ਆਪਾਂ कदर करांगे वो खुल के दियो। बाबा जी, क्वेश्चन आंसरों का ये सिलसिला चलते हुए बहुत साल हो गए। तो जब शुरू हुआ था मैं अपने मम्मी पापा से पूछता था, मम्मी आपको कैसे कभी बात की बाबा जी से? उन्होंने कहा कि किसी टाइम पे आई कैंप होते थे, उन्होंने की, पापा ने की, उन्होंने कहा हाँ कभी एक सामने हुए थे, हल्की सी हुई थी कुछ। तो फिर मैंने पूछा, कुछ क्वेश्चन आंसर नहीं किया। उन्होंने कहा डर लगता था, नहीं करना था। आज मेरी बारी है, क्या ये निडरता है या प्यार है? और अगर ये निडरता है तो क्या ये सही है या गलत है? महाराज जी ना बेटा सत्संग में कहा करते थे, पह पाए श्रृंगार बनाए, कि 2 गुना वाली स्त्री वो पति से इतना प्यार करती है कि साथ में उसको डर भी होता है कि मैं कोई ऐसा काम ना करूं जिसके साथ पति को दुख पहुंचे। सो ये पॉजिटिव डर है बेटा, और ये पॉजिटिव डर जहाँ
प्यार की गहराई होगी ना, वहाँ साथ में आ जाएगा। हमें मोस्टली अभी इतना एहसास नहीं है, कदर नहीं है, और जब कदर ना हो फिर हम हर एक चीज़ को लाइटली लेते हैं बेटा। जहाँ प्यार की गहराई हो ना, तो वहाँ इंसान ऐसे पहुँच जाता है, फिर कोई सवाल जवाब नहीं रहता। बाबा जी, प्यार की गहराई कैसे बनेगी? भजन सिमरन के साथ। पर वो तो बहुत दूर लगता है। नहीं, ये डॉक्टर जॉनसन थे बेटा, बड़े महाराज जी के वक़्त। उन्होंने पूछा था कि परमार्थ में सबसे ज़रूरी क्या चीज़ है बड़े महाराज जी से। उन्होंने कहा प्यार। तो उन्होंने कहा कहाँ से मिलेगा? उन्होंने कहा मैं देता हूँ। तो उन्होंने कहा मेरे को भी दे दो। तो बड़े महाराज जी ने समझाया कि जैसे आप नौकरी पे जाते हो, उसके एवज़ में आपको तनख्वाह मिलती है, तो जब आप मेरा काम करोगे यानी कि भजन सिमरन करोगे, उसके एवज़ में प्रेम और प्यार की दौलत मिलेगी। बाबा जी, हम किसी एजुकेशन इंस्टीट्यूट या किसी भी इंस्टीट्यूशन में देते हैं, क्या होता है कि किस दूसरों को मोटिवेट करने के लिए, जिन्होंने वो काम क्रॉस कर लिया है, जिन्होंने वो क्लियर कर लिया है, एज फॉर एग्जांपल IAS, तो वो उनके लेके आते हैं कि हाँ तुमने कैसे किया, क्या स्ट्रगल थी, तुमने कैसे क्लियर किया। लेकिन हमारे यहाँ जैसे कोई भजन बंद किया है, डेफिनेटली बहुत टफ है, तो जिसने भी किया हम उसको नहीं बताना होता कि उसने कैसे किया, क्या उसका रहा जर्नी। परमार्थ में ना, यहाँ मोटिवेशनल स्पीकर नहीं चाहिए। परमार्थ में जिन्हीं पाया तिन्हीं छुपाया, यहाँ हजम करने वाली बात है बेटा। परमार्थ में कोई किसी को तसल्ली नहीं दे सकता, कोई किसी को मोटिवेट नहीं कर सकता। ये तो जब तक अंदर से भावना ना उठे बेटा। अभी कमी है सत्संगों की? नहीं है, नहीं। तो मोटिवेशन की कमी समझते हैं? नहीं नहीं, बिल्कुल। तो फिर बेटा, बट आप एग्जाम्पल नहीं दे सकते ना कि मैंने ऐसे किया था फिर ऐसे हुआ। कोई सब झूठियां तसल्लियां, सब झूठियां तसल्लियां, गप्पा है सारे आंदियां। मिलेगा अपने अंदर से मिलेगा। और बेटा जो भी कोई और हमें बताता है ना, वो अपना अनुभव बताता है। अब ये ज़रूरी नहीं है कि वही अनुभव आपको होगा, आपका अलग हो सकता है, मगर हम सारी उम्र उसी के लिए बैठे रहेंगे जो उसने हमें बताया है। तो जो चीज़ हमारा सहारा बनने चाहिए थी वही रुकावट बन जाती है। सो इसीलिए जनरल तरीके से हमें समझाया जाता है कि भाई करो। जो रोटी खुद खाएगा, हजम करेगा, उसी से ताकत मिलेगी। अब मैं बताई जाऊं जी रोटी का की स्वाद है, किन्नी चंगी है, आ है, की फायदा थानू? जिन्ना चिर खुद नहीं खाते तो की फायदा बेटा। अभी लगता नहीं कर्मों का जो फेयर है ये बहुत अनफेयर है। क्यों? क्योंकि हमें पता ही नहीं, हमें पिछले साल पिछले जन्मों में क्या कब क्या किया था उसका हम अब भोग रहे हैं नॉल। मैं कहना तुसी पिछली उम्र का भुल जो, ये उम्र ले लो, इंसान ने सीख लिया। फिर हम उस प्रिजम्पशन पे चल रहे हैं कि अगर मेरे को मालूम होता सही क्या है गलत क्या, तो मैं वो कर्म ना करता। अभी तो मालूम है ना, तो अभी कौन से हमने बंद कर दिए? पर बाबा जी हमारी समझ तो बहुत छोटी है, हमारे को कैसे पता होगा? हमारी समझ बहुत छोटी है। ऊँ तो आप सारिਆਂ ਨੂੰ अकल दे जाते हैं, तो इत्थे कि आप कह देंगे जी साड़ी अकल बड़ी छोटी है। नहीं बाबा जी बहुत छोटी है। कि मैं कहना किसी इंसान ਨੂੰ ਲੈ ਲਓ, ਉਹਨੂੰ ਤੁਸੀਂ ਪੁੱਛੋ, ਉਹਦੀ ਸਲਾਹ ਪੁੱਛੋ, ਉਹ ਐਨ ਕਿਤਾਬਾਂ ਦਾ ਇਤਿਹਾਸ ਖੋਲ ਕੇ ਬਹਿ ਜਾਊਗਾ। ਕੋਈ ਨਹੀਂ ਕਹਿੰਦਾ ਕਿ ਬਈ ਮਾਲਿਕ ਦੇ ਹੁਕਮ ਵਿੱਚ ਰਹਿਣਾ ਹੈਗਾ ਜਾਂ ਜੋ ਮਾਲਿਕ ਦੀ ਖੁਸ਼ੀ ਹੈ, ਉਸੇ ਵਕਤ ਸਮਝਾਉਣਾ ਸ਼ੁਰੂ ਕਰ ਦੂਗਾ ਕੀ ਕਰਨਾ ਹੈਗਾ। ਪਰ ਬਾਬਾ ਜੀ ਸੁਣਿਆ ਤੁਸੀਂ ਕਹਿੰਦੇ ਕਿ ਬਰਤਨ ਸਾਫ਼ ਰੱਖਣਾ, ਉਹੀ ਸਾਡੇ ਲਈ ਪਾਣਾ ਹੋ ਗਿਆ। ਉਹ ਪਾਣਾ ਕੀ ਹੈ? ਬਸ ਅੱਛੇ ਇਨਸਾਨ ਬਣੋ। ਹੁਣ ਜਿਵੇਂ ਭਾਜੀ ਗੱਲ ਕਰ ਰਹੇ ਸੀ ਕਿ ਕੋਈ ਫਾਇਦਾ ਚੁੱਕ ਲੈਂਦਾ, ਫਾਇਦਾ ਬਹੁਤ ਸਾਰਾ ਹੈ। ਜਿਵੇਂ ਹੁਣ ਮੈਂ ਆਪਣੇ ਆਫਿਸ 'ਚ ਕੰਮ ਕਰਦਾ ਤੇ ਉਹ ਕਰਾਈ ਜਾਣਗੇ ਕਿ ਥੋੜੀ ਦੇਰ ਹੋਰ ਰੁਕ ਜਾਓ, ਇਹ ਵੀ ਕਰ ਲਓ। ਫਿਰ ਸਾਨੂੰ ਲੱਗਦਾ ਕਿ ਮੈਂ ਨਹੀਂ ਰੁਕਾਂ, ਕੋਈ ਹੋਰ ਰੁਕੇਗਾ, ਉਹਦਾ ਪਰਿਵਾਰ ਹੈਗਾ, ਮੈਂ ਇਕੱਲਾ ਵਾਂ, ਤਾਂ ਕੋਈ ਗੱਲ ਨਹੀਂ ਮੈਂ ਰੁਕ ਜਾਣਾ। ਪਰ ਇਹ ਫਾਇਦਾ ਚੁੱਕ ਲਿਆ ਉਹਨੇ, ਐਵੇਂ ਚਲਾ ਗਿਆ, ਫਿਰ ਮੈਂ ਲੇਟ ਹੋ ਗਿਆ। ਫਿਰ ਐ ਨਾ ਸੋਚੋ, ਤੁਸੀਂ ਇਹ ਸੋਚੋ ਕਿ ਅਸੀਂ ਜ਼ਿੰਮੇਵਾਰੀ ਨਿਭਾ ਰਹੇ ਹਾਂ। ਜਦੋਂ ਆਪਾਂ ਨੌਕਰੀ ਲਿੱਤੀ, ਇੱਕ ਜ਼ਿੰਮੇਵਾਰੀ ਲਿੱਤੀ ਹੈ ਬੇਟਾ, ਜ਼ਿੰਮੇਵਾਰੀ ਨਿਭਾਣੀ ਹੈ ਆਪਾਂ। ਜ਼ਿੰਮੇਵਾਰੀ ਨਿਭਾਵਾਂਗੇ ਤਾਂ ਹੀ ਕਰਮ ਖਤਮ ਹੋਣਗੇ। ਹੁਣ ਦੂਜਾ ਜ਼ਿੰਮੇਵਾਰੀ ਚੁੱਕਦਾ ਨਹੀਂ ਚੁੱਕਦਾ, ਆਪਾਂ ਕੀ ਲੈਣਾ ਉਸ ਤੋਂ? ਆਪਾਂ ਤਾਂ ਆਪਣੀ ਜ਼ਿੰਮੇਵਾਰੀ ਦੇਖਣੀ ਹੈ ਨਾ। ਔਰ ਬੇਟਾ ਮਾਲਿਕ ਕਿਸੇ ਦਾ ਬੋਝ ਨਹੀਂ ਚੁੱਕਦਾ, ਜਿੰਨਾ ਕਰਾਂਗੇ ਉਸ ਤੋਂ ਕਿਤੇ ਜ਼ਿਆਦਾ ਮਿਲੂਗਾ। ਇਹ ਤਾਂ ਬੜਾ ਸਸਤਾ ਸੌਦਾ ਹੈ। ਅਸੀਂ ਗਿਣਤੀ 'ਚ ਪੈ ਜਾਂਦੇ ਹਾਂ। ਗਿਣਤੀ ਨਾ ਕਰੋ ਬੇਟਾ।
पर बाबा जी की नौकरी सेवा हो गई? ਭਾਵਨਾ ਸੇਵਾ ਦਾ ਮਤਲਬ ਕਿਸੇ ਧਰਮ ਸਥਾਨ ਤੇ ਕੁਝ ਕਰਨਾ ਨਹੀਂਗਾ। ਸੇਵਾ ਭਾਵਨਾ ਦਾ ਹੈਗਾ। ਭਾਵੇਂ ਨੌਕਰੀ ਹੈ, ਭਾਵੇਂ ਘਰ ਦਾ ਕੰਮਕਾਜ ਹੈ, ਭਾਵੇਂ ਬੱਚਿਆਂ ਦੀ ਸੰਭਾਲ ਹੈ, ਜੋ ਵੀ ਨਿਸ਼ਕਾਮ ਹੋ ਕੇ ਕਰੋਗੇ ਉਹ ਤੁਹਾਡੀ ਸੇਵਾ ਬਣ ਜਾਊਗੀ। ਬਾਬਾ ਜੀ ਨਿਸ਼ਕਾਮ ਕਿਵੇਂ ਹੋਇਆ ਜੇ ਅਸੀਂ ਉਹਦੇ ਪੈਸੇ ਲੈ ਲਏ? ਨਹੀਂ, ਨਿਸ਼ਕਾਮ ਮਤਲਬ ਕਿ ਤੁਸੀਂ ਨੌਕਰੀ ਕਰਦੇ ਕਰਦੇ ਵੀ, ਹੁਣ ਦੇਖੋ ਬਥੇਰੇ ਨੌਕਰੀ ਕਰਦੇ ਆ, ਕੋਈ ਤਾਂ ਸਮਝਦੇ ਆ ਕਿ ਜੀ ਚਲੋ ਨੌਕਰੀ ਮਿਲੀ ਹੈਗੀ ਆ, ਉੱਤੋਂ ਹੋਰ ਕਮਾਈ ਕਰੀ ਜਾਵਾਂਗੇ, ਉਹ ਸਾਡਾ ਅਲੱਗ ਹੈਗਾ। ਨਿਸ਼ਕਾਮ ਦਾ ਮਤਲਬ ਹੈ ਕਿ ਅਸੀਂ ਦੇਣਾ ਸਿੱਖਣਾ ਹੈ। ਹਰੇਕ ਜਾਣਾ ਨਹੀਂ ਦਿੰਦਾ। ਮੇਜ਼ ਕੁਰਸੀ ਤੇ ਜਿਹੜਾ ਬਹਿ ਜਾਂਦਾ ਨਾ ਉਹ ਰਾਜਾ ਬਣ ਜਾਂਦਾ। ਮਗਰ ਜੇ ਤੁਸੀਂ ਪ੍ਰੇਮ ਔਰ ਪਿਆਰ ਦੀ ਭਾਵਨਾ ਦੇ ਨਾਲ ਤੁਸੀਂ ਸੋਚੋਗੇ ਚਲੋ ਮੈਨੂੰ ਮੌਕਾ ਮਿਲਿਆ, ਅੱਜ ਮੈਂ ਦੇਖਦਾ ਕਿਹਦੀ ਮਦਦ ਕਰ ਸਕਦਾ ਮੈਂ, ਇਹੋ ਜੀ ਸਾਨੂੰ ਭਾਵਨਾ ਹੋਊਗੀ ਤਾਂ ਸੇਵਾ ਬਣ ਜੂਗੀ ਬੇਟਾ। ਬਜਾਏ ਦੇ ਅਸੀਂ ਸੋਚੀਏ ਇਸ ਵਕਤ ਤਾਂ ਇਹ ਹਾਲ ਹੈ ਕਿ ਜਿਹੜਾ ਕੁਰਸੀ ਤੇ ਬਹਿ ਗਿਆ, ਜਿੰਨਾ ਉਹਦਾ ਵਾਹ ਚੱਲਦਾ ਹੈਗਾ ਉਹਨਾਂ ਥੋੜਾ ਨੱਕ ਰਗੜਵਾ ਹੋਊਗਾ, ਤਾਂ ਫਿਰ ਤਾਂ ਸੇਵਾ ਨਾ ਹੋਈ ਨਾ ਬੇਟਾ। ਭਾਵਨਾ ਤੁਸੀਂ ਸੋਚੋ ਕਿ ਚਲੋ ਮਾਲਕ ਦੀ ਬੜੀ ਬਖਸ਼ਿਸ਼ ਹੋਗੀ ਕਿ ਮਾਲਕ ਨੇ ਮੈਨੂੰ ਇਸ ਅਵਸਥਾ ਵਿੱਚ ਪਹੁੰਚਾਤਾ। ਹੁਣ ਮੈਂ ਦੇਖਣਾ ਕਿ ਰੋਜ਼ ਮੈਂ ਕਿੰਨਿਆਂ ਦੀ ਮਦਦ ਕਰ ਸਕਦਾ ਹਾਂ, ਕਿੰਨਿਆਂ ਦਾ ਦੁੱਖ ਵੰਡ ਸਕਦਾ। ਤੇ ਜੇ ਇਹੋ ਜਿਹੀ ਅਵਸਥਾ ਦੇ ਨਾਲ ਕਰਾਂਗੇ ਸੇਵਾ ਬਣ ਗਈ ਬੇਟਾ। ਬਟ ਇਸ ਸੇਵਾ 'ਚ ਕਿ ਮੈਂ ਆਪਣੇ ਸਿਮਰਨ ਨੂੰ ਟਾਈਮ ਨਹੀਂ ਦੇ ਪਾਵਾਂਗਾ ਤਾਂ ਪਰ ਉਹ ਤਾਂ ਨਹੀਂ ਚੱਲੇਗਾ ਨਾ। ਬੈਲੈਂਸ, ਜਿੰਨਾ ਚਿਰ ਬੈਲੈਂਸ ਨਹੀਂ ਰੱਖਾਂਗੇ ਬੇਟਾ ਫਿਰ ਤਾਂ ਇੱਕ ਤਰਫਾ ਹੋ ਗਿਆ ਨਾ। ਹੁਣ ਆਪਾਂ ਰੋਟੀ ਖਾਂਦੇ ਆ, ਸਾਡੇ ਮਨ 'ਚ ਹੁੰਦਾ ਨਹੀਂ ਕਿ ਇੰਨੇ ਪ੍ਰੋਟੀਨਸ ਖਾਣੇ ਆ, ਕਾਰਬੋਹਾਈਡਰੇਟਸ, ਫੈਟ, ਬੈਲੈਂਸ ਰੱਖਦੇ ਆ ਕਿ ਨਹੀਂ ਰੱਖਦੇ ਬੇਟਾ? ਜੀ। ਬੱਚਾ ਕਹੇ ਮੈਂ ਤਾਂ ਪੜ੍ਹਾਈ ਨਹੀਂ ਕਰਨੀ, ਸਿਰਫ ਖੇਲਣਾ ਹੈਗਾ, ਬੱਚੇ ਨੂੰ ਕੀ ਸਿਖਾਉਂਦੇ ਹੋ ਤੁਸੀਂ ਕਿ ਬੇਟਾ ਖੇਲਣ ਦਾ ਆਪਣਾ ਵਕਤ ਹੈ, ਪੜ੍ਹਾਈ ਦਾ ਆਪਣਾ ਵਕਤ ਹੈ। ਬੈਲੈਂਸ ਹੋ ਗਿਆ ਕਿ ਨਹੀਂ ਹੋ ਗਿਆ? ਜੀ। ਉਸੇ ਤਰ੍ਹਾਂ ਬੇਟਾ ਆਪਾਂ ਬੈਲੈਂਸ ਰੱਖਣਾ ਹੈਗਾ। 24 ਘੰਟੇ ਹੈ, ਪਰਿਵਾਰ ਨੂੰ ਵੀ ਵਕਤ ਦਿਓ, ਕੰਮਕਾਜ ਨੂੰ ਵੀ ਦਿਓ ਔਰ ਪਰਮਾਰਥ ਨੂੰ ਵੀ ਦਿਓ। ਜੀ। ਪਰ ਬਾਬਾ ਜੀ ਸੰਤੁਸ਼ਟੀ ਕਿਵੇਂ ਹੋਏਗੀ? ਜਿਵੇਂ ਕਿ ਮੈਂ ਹੁਣ ਕੁਝ ਤਨਖਾਹ ਲੈਣਾ, ਐਕਸ ਤਨਖਾਹ ਹੈ ਮੇਰੀ, ਤੇ ਹੁਣ ਮੈਨੂੰ ਉਸ 'ਤੇ ਸੰਤੁਸ਼ਟ ਕਰਨਾ ਚਾਹੀਦਾ, ਉੱਥੇ ਹੀ ਰਹਿਣਾ ਚਾਹੀਦਾ ਕਿ ਮੈਨੂੰ ਹੱਥ ਪੈਰ ਮਾਰਦੇ ਰਹਿਣਾ ਚਾਹੀਦਾ ਕਿ ਮੈਂ ਉੱਥੇ ਚੱਲਾਂ, ਉੱਥੇ ਕਰਾਂ, ਇਹ ਕਰਾਂ? ਬੇਟਾ ਅੰਬਿਸ਼ਨ ਮਾੜੀ ਨਹੀਂ ਗੀ, ਅੱਗੇ ਵਧਣਾ ਮਾੜਾ ਨਹੀਂ ਗਾ, ਮਗਰ ਜੋ ਚੀਜ਼ਾਂ ਆਪਾਂ ਅਪਣਾਉਂਦੇ ਆ ਉਸ ਚੀਜ਼ ਨੂੰ ਹਾਸਿਲ ਕਰਨ ਵਾਸਤੇ ਉਹ ਮਾੜਾ ਹੋ ਜਾਂਦਾ ਹੈ। ਹੁਣ ਦੇਖੋ ਆਪਾਂ ਪੈਸੇ ਨੂੰ ਮਾੜਾ ਕਹਿ ਦਿੰਦੇ ਆ, ਮਗਰ ਪੈਸਾ ਨਹੀਂ ਹੋਊਗਾ ਤਾਂ ਆਪਾਂ ਰੋਟੀ ਪਾਣੀ ਕਿਵੇਂ ਚੱਲੂਗੀ ਆਪਣੀ? ਪੈਸੇ ਤੋਂ ਬਗੈਰ ਤਾਂ ਇਨਸਾਨ ਜ਼ਿੰਦਾ ਵੀ ਨਹੀਂ ਨਾ ਰਹਿ ਸਕਦਾ। ਹੁੰਦਾ ਕੀ ਹੈ ਕਿ ਜਦੋਂ ਪੈਸਾ ਜ਼ਿਆਦਾ ਹੋ ਜਾਵੇ ਫਿਰ ਸਾਡੀ ਮੱਤ ਮਾਰੀ ਜਾਂਦੀ ਹੈ। ਸੋ ਪੈਸਾ ਨਹੀਂ ਮਾੜਾ, ਉਸੇ ਤਰ੍ਹਾਂ ਆਪਾਂ ਔਰਤ ਨੂੰ ਕਹਿ ਦਿੰਦੇ ਆ ਮਾੜਾ। ਹੁਣ ਔਰਤ ਨੂੰ ਤੁਸੀਂ ਮਾਂ ਜਾਂ ਭੈਣ ਦੇ ਸਰੂਪ ਵਿੱਚ ਦੇਖੋਗੇ, ਆਪਾਂ ਉਹਦੀ ਬੜੀ ਕਦਰ ਕਰਦੇ ਹਾਂ। ਸਾਡਾ ਮਨ ਮੈਲਾ ਹੋਵੇ ਅਸੀਂ ਉਹ ਜ਼ਿੰਮੇਵਾਰੀ ਨਹੀਂ ਚੱਕਦੇ, ਉਹਦੀ ਤਰਫ ਉਂਗਲੀ ਪਾ ਦਿੰਦੇ ਹਾਂ ਬੇਟਾ। ਸੋ ਅੰਬਿਸ਼ਨ ਨਹੀਂ ਮਾੜੀ, ਅੱਗੇ ਵਧਣਾ ਨਹੀਂ ਮਾੜਾ, ਵਧੋ ਅੱਗੇ, ਸੋਚੋ ਕਿ ਮੈਂ ਤਰੱਕੀ ਕਰਨੀ ਹੈ, ਮਗਰ ਅਸੂਲਾਂ 'ਤੇ ਚੱਲ। ਜੇ ਅਸੂਲਾਂ ਦੀ ਕੁਰਬਾਨੀ ਦਿਓਗੇ ਗੱਲ ਖਤਮ ਹੋ ਗਈ। ਜੀ ਬਾਬਾ ਜੀ। ਬਾਬਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਜਦੋਂ ਤੋਂ ਤੁਸੀਂ ਜ਼ਿੰਦਗੀ ਦਿੱਤੀ ਹੈ, ਪਹਿਲਾ ਸਾਥ ਦਿੱਤਾ ਹੈ, ਹੁਣ ਤੱਕ ਆਉਣ ਵਾਲੇ ਹਰ ਸਾਲ ਲਈ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਤੁਹਾਡਾ। ਅਗਰ ਪਿੱਛੇ ਘੁਮਾ ਕੇ ਆਪਣੀ ਜ਼ਿੰਦਗੀ ਨੂੰ ਦੇਖੀਏ ਤਾਂ ਇੱਦਾਂ ਕਦੇ ਨਹੀਂ ਲੱਗਦਾ ਕਿ ਤੁਸੀਂ ਸਾਥ ਨਹੀਂ ਦਿੱਤਾ ਹੋਊਗਾ ਜਾਂ ਅਸੀਂ ਬਹੁਤ ਕਮਜ਼ੋਰ ਪਏ ਹੋਵਾਂਗੇ। ਤੁਹਾਡਾ ਹਰ ਸਾਲ ਲਈ ਸ਼ੁਕਰੀਆ ਬਾਬਾ ਜੀ। ਬਸ ਮੇਰੀ ਬੇਨਤੀ ਹੈ ਬਾਬਾ ਜੀ ਵੀ ਤੁਸੀਂ ਹਰ ਸਾਲ ਨਾਲ ਹਰ ਪਲ ਇੰਨਾ ਪ੍ਰੇਮ ਔਰ ਪਿਆਰ, ਭਰੋਸਾ ਔਰ ਬਿਰਹਾ ਪੈਦਾ ਕਰੋ ਅੰਦਰ ਕਿ ਉਹ ਹਮੇਸ਼ਾ ਵੱਧਦੀ ਜਾਵੇ ਤੁਹਾਡੇ ਲਈ। ਬੇਟਾ ਉਹੀ ਗੱਲ ਆ ਜਾਂਦੀ ਹੈ ਨਾ, ਮਾਲਿਕ ਨੇ ਬਹੁਤ ਦਿੱਤਾ ਹੈ, ਆਪਾਂ ਹਜ਼ਮ ਕਰਨਾ ਬੇਟਾ। ਜੇ ਹਜ਼ਮ ਕਰਕੇ ਕਦਰ ਕਰਾਂਗੇ ਨਾ, ਉਹਨਾਂ ਹੋਰ ਖੁਸ਼ੀ ਦੇ ਨਾਲ ਦਿਓ। ਅਸੀਂ ਇਹ ਨਹੀਂ ਦੇਖਦੇ ਕਿ ਮਾਲਿਕ ਨੇ ਦਿੱਤਾ ਕੀ, ਆਪਾਂ ਇਹ ਦੇਖਦੇ ਜਿਹੜੀ ਸਾਨੂੰ ਸਮਝਦਾ ਹੈ। ਮਾਲਿਕ ਨੇ ਨਹੀਂ ਕੋਈ ਕਮੀ ਛੱਡੀ, ਅਸੀਂ ਸੋਚਦੇ ਹਾਂ ਕਿ ਇਸ ਚੀਜ਼ ਦੀ ਕਮੀ ਰਹਿ ਗਈ ਜਾਂ ਇਸ ਚੀਜ਼ ਦੀ। ਸੋ ਆਪਾਂ ਬੇਟਾ ਹਜ਼ਮ ਕਰੀਏ ਔਰ ਕਦਰ ਕਰੀਏ, ਔਰ ਜੇ ਆਪਾਂ ਇਹ ਕਰਾਂਗੇ ਨਾ, ਉਹਨੇ ਕਿਸੇ ਚੀਜ਼ ਦੀ ਨਹੀਂ ਕਮੀ ਛੱਡਣੀ। ਬਾਬਾ ਜੀ ਵੈਸੇ ਤੁਸੀਂ ਕਹਿੰਦੇ ਹੋ ਕਿ ਉਹ ਦੇਣ ਦੀ ਤਾਕਤ ਰੱਖਦਾ ਹੈ ਤਾਂ ਉਹ ਜਾਣਨ ਦੀ ਤਾਕਤ ਵੀ ਰੱਖਦਾ ਹੈ, ਪਰ ਅੱਜ ਇੱਕ ਸਾਹਮਣੇ ਖੜੇ ਹੋ ਕੇ ਮੰਗਣ ਨੂੰ ਦਿਲ ਕਰਦਾ ਹੈ ਕਿ ਹੁਣ ਤਾਂ ਨਾਮਦਾਨ ਦੀ ਬਖਸ਼ਿਸ਼ ਕਰ ਹੀ ਦਿਓ। ਅੱਛਾ ਜਲਦੀ ਹੋ ਗਈ ਹੁਣ? ਬਹੁਤ ਵੇਟ ਕਰ ਲਿਆ ਬਾਬਾ ਜੀ। ਕੋਈ ਨਾ ਬੇਟਾ, ਹੁਣ ਜਦੋਂ ਆਪਾਂ ਦੇਖੋ ਕਾਨੂੰਨਾਂ ਦੀ ਉਲੰਘਣਾ ਵੀ ਨਹੀਂ ਨਾ ਕਰਨੀ। ਹਾਂਜੀ। ਤੇ ਜਿਵੇਂ ਮੌਕਾ ਮਿਲਿਆ ਮੈਂ ਜ਼ਰੂਰ ਸ਼ੁਰੂ ਕਰੂੰਗਾ ਬੇਟਾ। ਬਾਕੀ ਬਾਬਾ ਜੀ
ਇਹ ਹੈ ਕਿ ਤੁਹਾਡੇ ਲਈ ਤਾਂ ਕਿਸੇ ਲਈ ਕੋਈ ਫਰਕ ਨਹੀਂ ਕਰਦੇ ਕਿਸੇ ਨਾਲ ਵੀ, ਪਰ ਫਿਰ ਵੀ ਮੈਨੂੰ ਐਸੀ ਰੂਪ ਬਣਾਓ ਜਿਹਦੇ ਤੇ ਮਾਲਿਕ ਹਮੇਸ਼ਾ ਖੁਸ਼ੀ ਹੋਵੇ। ਮੇਰੇ ਤੋਂ ਕਦੀ ਕੋਈ ਸੋਚ ਜਾਂ ਖਿਆਲ ਜਾਂ ਕੋਈ ਵੀ ਕਰਮ ਐਸਾ ਨਾ ਹੋਵੇ, ਸੋਚ ਵੀ ਨਾ ਇੱਦਾਂ ਦੀ ਕਦੇ ਸੋਚਾਂ ਜੋ ਮੈਨੂੰ ਮਾਲਿਕ ਦੀ ਨਜ਼ਰਾਂ 'ਚ ਗਿਰਾਵੇ ਜਾਂ ਤੁਹਾਡੇ ਤੋਂ ਦੂਰ ਕਰੇ। ਬੇਟਾ ਆਪਣੇ ਉੱਤੇ ਨਾ ਕਈ ਵਾਰੀ ਆਪਾਂ ਜ਼ਿਆਦਾ ਬੋਝ ਪਾ ਲੈਂਦੇ ਹਾਂ, ਆਪਾਂ ਸੋਚਦੇ ਜ਼ਿਆਦਾ ਹੈ, ਠੀਕ ਹੈ ਨਾ। ਸੋ ਇਸ ਕਰਕੇ ਲਕਸ਼ ਅੱਗੇ ਰੱਖੋ, ਹਿੰਮਤ ਰੱਖੋ, ਵਿਸ਼ਵਾਸ ਰੱਖੋ ਔਰ ਕਹੋ ਉਹ ਮੇਰਾ ਲਕਸ਼ ਹੈ, ਮੈਂ ਉਹਦੇ ਤਰਫ ਵਧਣਾ ਹੈਗਾ। ਆਪਣੇ ਆਪ ਮਾਲਿਕ ਦੀ ਬਖਸ਼ਿਸ਼ ਹੋਊਗੀ। ਜ਼ਿਆਦਾ ਸੋਚ ਦੇ ਨਾਲ ਇਨਸਾਨ ਕਦੇ ਕਦੇ ਨਾ ਘਬਰਾ ਜਾਂਦਾ ਹੈ ਔਰ ਫਿਰ ਗਲਤ ਕੰਮ ਹੋ ਜਾਂਦਾ ਹੈ। ਘਬਰਾਣਾ ਨਹੀਂ ਆਪਾਂ। ਜੇ ਆਪਣਾ ਪੂਰਾ ਵਿਸ਼ਵਾਸ ਹੈਗਾ ਬੇਟਾ, ਆਪਾਂ ਕਿਉਂ ਕੋਈ ਇਹੋ ਜਿਹੇ ਕੰਮ ਕਰਾਂਗੇ ਬੇਟਾ। ਇੰਨਾ ਨਾ ਸੋਚੋ, ਕਦਮ ਅੱਗੇ ਚੁੱਕੋ, ਹਿੰਮਤ ਰੱਖੋ। ਸਵਾਲ ਤੇ ਬਾਬਾ ਜੀ ਮੇਰਾ ਇਹ ਆ ਕਿ ਮੈਂ 20-25 ਸਾਲ ਤੋਂ ਅੱਛਾ ਸਿਮਰਨ ਚੱਲਦਾ ਸੀ, ਦਿਨ ਰਾਤ ਸਿਮਰਨ ਕਰਦਾ ਸੀ। ਉਹਦੇ ਨਾਲ ਮੇਰੇ ਮਸਤਕ ਦੇ ਉੱਤੇ ਤਣਾਅ ਬਣਨ ਲੱਗ ਪਿਆ ਬਹੁਤ ਜ਼ਿਆਦਾ। ਫਿਰ ਉਹ ਤਣਾਅ ਵੱਧਦਾ ਮੇਰੇ ਸਿਰ 'ਤੇ ਆਖਰ 'ਤੇ ਚਲਾ ਗਿਆ। ਅੱਜ ਕੱਲ੍ਹ ਬਾਬਾ ਜੀ ਪਰੇਸ਼ਾਨੀ ਹੈ, ਜਦੋਂ ਵੀ ਮੈਂ ਸਿਮਰਨ ਕਰਦਾ ਹਾਂ ਤਣਾਅ ਇਤਨਾ ਹੋ ਜਾਂਦਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਮੈਂ ਆਪ ਦੇ ਚਰਨਾਂ 'ਚ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਤੋਂ 15 ਸਾਲ ਪਹਿਲਾਂ। ਅਤੇ ਭਜਨ ਕਰਨ ਨੂੰ ਮਨ ਬਹੁਤ ਕਰਦਾ ਹੈ, ਪਰ ਉਹ ਮੇਰੀ ਤਕਲੀਫ ਜਿਹੜੀ ਨਾ ਉਹ ਬਹੁਤ ਵੱਧਦੀ ਜਾ ਰਹੀ ਹੈ। ਮੈਡੀਸਨ ਤੌਰ 'ਤੇ ਵੀ ਮੈਂ ਦਿਖਾ ਚੁੱਕਾ, ਡਾਕਟਰਾਂ ਕਹਿੰਦੇ ਤੁਹਾਨੂੰ ਬਿਮਾਰੀ ਕੋਈ ਨਹੀਂ ਹੈ। ਬੇਟਾ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜੋ ਵੀ ਸਰੀਰਕ ਦੁੱਖ ਤਕਲੀਫ ਹੈ ਨਾ, ਇਹ ਭਜਨ ਸਿਮਰਨ ਨਾਲ ਨਹੀਂ ਹੋ ਸਕਦੀ, ਕਿਉਂਕਿ ਭਜਨ ਸਿਮਰਨ ਦਾ ਤਾਲੁਕ ਆਤਮਾ ਦੇ ਨਾਲ ਹੈ, ਇਹਨਾਂ ਚੀਜ਼ਾਂ ਦਾ ਤਾਲੁਕ ਸਰੀਰ ਦੇ ਨਾਲ ਹੈ ਬੇਟਾ। ਹੁਣ ਹੁੰਦਾ ਕੀ ਹੈ ਕਿ ਜੇ ਆਪਾਂ ਅੱਖਾਂ ਅੰਦਰ ਨੂੰ ਮੋੜੀਏ ਜਾਂ ਜ਼ਿਆਦਾ ਜ਼ੋਰ ਲਗਾਈਏ, ਠੀਕ ਹੈ ਨਾ, ਤਾਂ ਇਹ ਚੀਜ਼ਾਂ ਹੁੰਦੀਆਂ ਬੇਟਾ। ਸਾਡੇ ਜ਼ੋਰ ਦੇ ਨਾਲ ਸਾਡਾ ਖਿਆਲ ਛੇਤੀ ਨਹੀਂ ਚੜ੍ਹਨਾ, ਸਾਡੇ ਜ਼ੋਰ ਦੇ ਨਾਲ ਕੋਈ ਜ਼ਿਆਦਾ ਨਹੀਂ ਬਣਨਾ। ਹੁਣ ਆਪਾਂ ਕਿਤੇ ਨਾ ਕਿਤੇ ਜ਼ੋਰ ਲਗਾਇਆ ਹੋਊਗਾ, ਉਸ ਵਕਤ ਦੁੱਖ ਤਕਲੀਫ ਹੋਈ, ਮਨ ਨੇ ਉਹਦਾ ਸੰਬੰਧ ਜੋੜ ਲਿਆ। ਹੁਣ ਜਦੋਂ ਵੀ ਆਪਾਂ ਬੈਠਦੇ ਹਾਂ ਉਸ ਸੰਬੰਧ ਦੇ ਕਾਰਨ ਐਂ ਲੱਗਦਾ ਹੈ ਕਿ ਜੀ ਮੇਰਾ ਸਿਰ ਫਟੂਗਾ ਜਾਂ ਮੈਨੂੰ ਫਿਰ ਦੁੱਖ ਤਕਲੀਫ ਹੋਊਗੀ, ਮਗਰ ਭਜਨ ਸਿਮਰਨ ਦੇ ਨਾਲ ਨਹੀਂ ਹੋ ਸਕਦਾ ਬੇਟਾ। ਬਾਬਾ ਜੀ ਉਹ ਕਈ ਵਾਰ ਤਾਂ ਆਨੰਦ ਵਿੱਚ ਤਬਦੀਲ ਹੋ ਜਾਂਦਾ, ਕਈ ਵਾਰੀ ਪੀੜਾ 'ਚ ਤਬਦੀਲ ਹੋ ਜਾਂਦਾ। ਨਹੀਂ, ਤੁਸੀਂ ਉਹਦੀ ਪਰਖ ਨਾ ਕਰੋ, ਤੁਸੀਂ ਆਪਣਾ ਧਿਆਨ ਸਿਮਰਨ ਦੇ ਉੱਤੇ ਰੱਖੋ ਬੇਟਾ। ਜੇ ਆਪਾਂ ਆਪਣਾ ਭਜਨ ਸਿਮਰਨ ਦੇ ਉੱਤੇ ਧਿਆਨ ਰੱਖਾਂਗੇ ਨਾ, ਫਿਰ ਆਨੰਦ ਹੀ ਆਨੰਦ ਹੋਊਗਾ, ਤਕਲੀਫ ਨਹੀਂ ਹੋ ਸਕਦੀ। ਬਾਬਾ ਜੀ ਤੁਹਾਡੇ ਬੱਚੇ ਨਹੀਂ ਮੇਰੇ ਵਾਸਤੇ ਅੰਮ੍ਰਿਤ ਸਮਾਨ ਹੈ। ਬਾਬਾ ਜੀ ਸ਼ੁਕਰੀਆ ਜੀ, ਧੰਨਵਾਦ ਜੀ। ਤੇ ਬਾਬਾ ਜੀ ਪ੍ਰੇਮ ਤੇ ਵਿਰਹ ਕੀ ਹੈ ਜੀ? ਬੇਟਾ ਵਿਰਹ ਜਦੋਂ ਕਿਸੇ ਚੀਜ਼ ਦੀ ਕਮੀ ਮਹਿਸੂਸ ਹੁੰਦੀ ਹੈ ਨਾ, ਉਹਦੀ ਗਹਿਰਾਈ ਉਹਨੂੰ ਵਿਰਹ ਕਹਿੰਦੇ ਆ ਬੇਟਾ। ਇਹ ਵੀ ਮਾਲਕ ਦੀ ਬਹੁਤ ਵੱਡੀ ਦਾਤ ਹੈ, ਕਿਉਂਕਿ ਮਨ ਸਾਡਾ ਬਹੁਤ ਤਾਕਤਵਰ ਹੈ। ਤਾਂ ਜਿੰਨਾ ਚਿਰ ਇਹਨੂੰ ਕਿਸੇ ਚੀਜ਼ ਦੀ ਕਮੀ ਨਾ ਮਹਿਸੂਸ ਹੋਵੇ, ਇਹ ਕੁਰਬਾਨੀ ਦੇਣ ਨੂੰ ਤਿਆਰ ਨਹੀਂ ਹੁੰਦਾ ਬੇਟਾ। ਸੋ ਮਾਲਿਕ ਜਿਹਦੇ ਉੱਤੇ ਬਖਸ਼ਿਸ਼ ਕਰਨੀ ਹੁੰਦੀ ਹੈ, ਉਹਨੂੰ ਵਿਰਹ ਦੀ ਤਾਕਤ ਦੇ ਦਿੰਦਾ ਬੇਟਾ, ਤਾਂ ਹੀ ਭਜਨ ਸਿਮਰਨ ਹੁੰਦਾ ਹੈ ਔਰ ਉਹਦਾ ਨਤੀਜਾ ਪਿਆਰ ਹੈ बेटा। बाबा जी मेरा पहला सवाल है, कई बार हम दुनियावी कामों में बड़ी बड़ी मेहनत करते हैं तन से मन से, लेकिन उसमें कामयाबी नहीं मिलती। उसके बाद उसका हम कुल मालिक का बहाना मान लें या फिर उसमें उतना ही ज़्यादा एफर्ट दोबारा फिर करें? बेटा देखो, जो किस्मत लेके आए हैं वो तो ज़रूर मिलेगा। जो किस्मत में नहीं लिखा, दुनिया की कोई ताकत नहीं आपको दे सकती। मगर हमारी तरफ से मेहनत की कमी नहीं रहनी चाहिए बेटा। अपनी तरफ से पूरी मेहनत करो, ठीक है। मालिक एक सफलता नहीं तो दूसरी देगा, मगर हमारी कोशिश ज़रूर होनी चाहिए। हम बेटा हर एक चीज़ के साथ ना वो जोड़ के बैठ जाते हैं कि इसकी सफलता मिले मेरे को। अब अगर हर एक की मन मर्जी से दुनिया चलने लगी तो यहाँ तो तबाही मच जाएगी बेटा। सो कभी मन मर्जी चलेगी, कभी नहीं चलेगी। सो आप नतीजा मत देखें, आप देखें कि मैंने मेहनत करनी है, और अगर मेहनत करेंगे मालिक ज़रूर कहीं ना कहीं उस मेहनत का फल लगाएगा। मेरा दूसरा सवाल है जी, कई बार हम अपने कार्य क्षेत्र में कई बार ऐसी परिस्थिति बन जाती है कि हम चुप रहें तो पाप के भागीदारी बन जाते हैं, और ना चुप रहें तो कई बार जॉब पे बन आती है या फिर जान पे बन आती है। हमारे उस परिस्थिति में क्या करें हम?
बेटा हमने किसी का गलत नहीं सोचना और हमने किसी का गलत नहीं करना बेटा जी। ठीक है, अपनी जिम्मेवारी निभानी है। जहाँ तक तो अपना सवाल है, हम कोई गलत ना करें, हम किसी का बुरा ना सोचें। अब दूसरा करता है, हमने सबका ठेका तो उठाया नहीं बेटा। सो इसलिए आप सही करो, किसी का दिल नहीं दुखाना और आगे बढ़ो बेटा। भजन सिमरन की ताकत दीजिएगा महाराज। ਬਾਬਾ ਜੀ ਤੁਸੀਂ ਬਹੁਤ ਦਇਆ ਮਿਹਰ ਕੀਤੀ, ਆਪਣੇ ਸਾਹਮਣੇ ਖਾਣ ਦਾ ਮੌਕਾ ਦਿੱਤਾ ਜੀ। ਬਾਬਾ ਜੀ ਮੈਂ ਤੇ ਮੇਰਾ ਪਰਿਵਾਰ ਤਕਰੀਬਨ 50-52 ਸਾਲ ਤੋਂ ਪਹਿਲਾਂ ਹਜ਼ੂਰ ਮਹਾਰਾਜ ਜੀ ਦੀ ਦਇਆ, ਫਿਰ ਤੁਹਾਡੀ ਦਇਆ ਨਾਲ, ਤੁਹਾਡੇ ਚਰਨਾਂ ਨਾਲ ਜੁੜੇ ਹੋਏ ਹਾਂ। ਬਾਬਾ ਜੀ ਮੈਂ 2018 ਦੇ ਵਿੱਚ ਕੋਆਪਰੇਟ ਡਿਪਾਰਟਮੈਂਟ ਤੋਂ ਰਿਟਾਇਰ ਹੋ ਗਿਆ ਸੀ। ਉਸੇ ਟਾਈਮ ਤੋਂ ਮੇਰਾ ਬ੍ਰਦਰ ਬਾਹਰ ਕੈਨੇਡਾ ਹੈ ਜੀ ਸੈਟਲ, ਮੇਰਾ ਬੇਟਾ ਆਨਲਾਈਨ ਕੰਮ ਕਰ ਰਿਹਾ। ਉਹਨਾਂ ਨੇ ਮੈਨੂੰ ਛੁੱਟੀ ਦਿੱਤੀ ਕਿ ਤੂੰ ਬਾਬਾ ਜੀ ਦੀ ਸੇਵਾ ਤੇ ਬਾਬਾ ਜੀ ਦਾ ਸਿਮਰਨ ਕਰ, ਹੋਰ ਤੇਰੇ ਤੇ ਕੋਈ ਬੋਝ ਨਹੀਂਗਾ। ਬਾਬਾ ਜੀ ਕੀ ਮੈਂ ਹੁਣ ਉਹਨਾਂ ਤੇ ਡਿਪੈਂਡ ਹਾਂ, ਮੇਰਾ ਕੋਈ ਕਰਨ ਬੋਝ ਤਾਂ ਨਹੀਂ ਵਧੂਗਾ? ਨਹੀਂ ਬੇਟਾ, ਇਹੋ ਜੀ ਗੱਲ ਨਹੀਂ ਹੁੰਦੀ। ਜਦੋਂ ਆਪਾਂ ਇੱਕ ਪਰਿਵਾਰ 'ਚ ਹੈਗੇ ਹਾਂ ਤਾਂ ਫਿਰ ਤਾਂ ਸਾਰਾ ਕੰਮ ਇਕੱਠਾ ਹੀ ਚੱਲਦਾ ਹੈ ਨਾ। ਹੁਣ ਜੇ ਅਸੀਂ ਸੋਚੀਏ ਕਿ ਜੀ ਪਹਿਲਾਂ ਅਸੀਂ ਆਪਣੇ ਬਾਲ ਬੱਚਿਆਂ ਦੀ ਪਰਵਰਿਸ਼ ਕੀਤੀ ਤਾਂ ਕੀ ਉਹਨਾਂ ਦੇ ਕਰਮ ਬਣਨਗੇ, ਅੱਗੇ ਜਾ ਕੇ ਬੱਚੇ ਸਾਡਾ ਸੰਭਾਲ ਕਰਦੇ ਆ ਕਿ ਉਹਨਾਂ ਦੇ ਕਰਮ ਬਣਨਗੇ? ਐ ਨਹੀਂ ਹੁੰਦਾ। ਪਰਿਵਾਰ 'ਚ ਸਾਰੇ ਇਕੱਠੇ ਹੁੰਦੇ ਆ, ਨਾ ਸੋਚੋ ਤੁਸੀਂ। ਬਾਬਾ ਜੀ ਮੇਰਾ ਦੂਜਾ ਸਵਾਲ ਆ, ਹਜ਼ੂਰ ਵੱਡੇ ਮਹਾਰਾਜ ਜੀ ਨੇ ਵੀ ਕਾਫੀ ਜਗ੍ਹਾ ਫਰਮਾਇਆ ਵੀ ਜੀਵ ਦਾ ਧਰਮ ਆ ਬਈ ਉਹ ਸਤਿਗੁਰੂ ਦੇ ਚਰਨਾਂ ਤੱਕ ਪਹੁੰਚੇ, ਪਰ ਜੀਵ ਤਾਂ ਨਹੀਂ ਆਪਣੀ ਕਮਾਈ ਨਾਲ ਪਹੁੰਚ ਸਕਦਾ। ਸੱਚੇ ਪਾਤਸ਼ਾਹ ਤੁਸੀਂ ਦਇਆ ਕਰੋਗੇ ਤਾਂ ਫੇਰ ਹੀ ਜੀਵ ਪਹੁੰਚੂਗਾ। ਬੇਟਾ ਦੇਖੋ, ਠੀਕ ਹੈ ਤੁਹਾਡੀ ਗੱਲ ਕਿ ਸਾਡੇ ਵਾਸਤੇ ਗੱਲ ਨਹੀਂ ਗੀ, ਕਰਨ ਕਰਾਉਣ ਵਾਲਾ ਤਾਂ ਮਾਲਿਕ ਹੈ, ਮਗਰ ਆਪਾਂ ਆਪਣਾ ਬਰਤਨ ਤਾਂ ਸਾਫ਼ ਰੱਖ ਸਕਦੇ ਹਾਂ ਬੇਟਾ। ਬਰਤਨ ਸਾਫ਼ ਰੱਖਾਂਗੇ, ਜੋ ਪਾਊਗਾ ਉਹਨੂੰ ਸੰਭਾਲ ਵੀ ਸਕਾਂਗੇ, ਕਦਰ ਵੀ ਕਰਾਂਗੇ ਬੇਟਾ। ਜੇ ਬਰਤਨ ਹੀ ਗੰਦਾ ਹੈ, ਸਾਰਾ ਕੁਛ ਹੀ ਗੰਦਗੀ ਦਾ ਹਿੱਸਾ ਬਣ ਜਾਊਗਾ। ਸੋ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਆਪਣੇ ਬਰਤਨ ਨੂੰ ਸਾਫ਼ ਰੱਖੀਏ। ਭਰੂਗਾ ਉਹ, ਅਸੀਂ ਨਹੀਂ ਭਰ ਸਕਦੇ। ਜੇ ਅਸੀਂ ਸੋਚੀਏ ਕਿ ਜੀ ਅਸੀਂ ਪੂਰਾ ਕਰ ਸਕਦੇ ਹਾਂ, ਆਪਾਂ ਤਾਂ ਕਈ ਜਨਮ ਆ ਜਾਈਏ ਫਿਰ ਵੀ ਨਹੀਂ ਸਾਡੇ ਤੋਂ ਪੂਰਾ ਹੋਣਾ, ਪਰ ਬਰਤਨ ਤਾਂ ਸਾਫ਼ ਰੱਖੀਏ ਨਾ ਬੇਟਾ। ਬਾਬਾ ਜੀ ਤੁਹਾਡੀ ਦਇਆ ਮੇਰੇ ਨਾਲ ਭਜਨ ਸਿਮਰਨ ਤਾਂ ਵਧੀਆ ਚੱਲ ਰਿਹਾ ਜੀ, ਬਹੁਤ ਦਇਆ ਤੁਹਾਡੀ। ਤੇ ਪਰ ਮੇਰੇ ਮਨ ਦੇ ਬਲਬਲਾ ਵੀ ਮੈਂ ਇਸ ਜੀਵਨ ਦੇ ਵਿੱਚ ਹੀ ਤੁਹਾਡੇ ਅੰਦਰ ਚਰਨਾਂ ਤੱਕ ਪਹੁੰਚ ਸਕਾਂ। ਨਹੀਂ ਬਿਲਕੁਲ ਠੀਕ ਗੱਲ ਹੈ ਬੇਟਾ। ਆਪਾਂ ਅਗਲਾ ਜਨਮ ਕਿਹਨੇ ਦੇਖਿਆ? ਸਾਡੇ ਸਾਰਿਆਂ ਦੇ ਇਹੀ ਲਕਸ਼ ਹੋਣਾ ਚਾਹੀਦਾ ਕਿ ਹੁਣ ਕਰਨਾ। ਜੇ ਅੱਜ ਨਾ ਆਪਾਂ ਕਰ ਸਕੇ ਤਾਂ ਕੱਲ ਨਹੀਂ ਹੋਣ ਲੱਗਾ।